देखो मैं तैयार हो गई। हाँ जी तैयार तैयार कदो होना, मैं थोड़े तो पहले तैयार हो गई हूँ। त्यार कितने त्यार हो? मैं तो शूज भी पा ली, जैकेट रही एक बस। ना तो शूज पाए हैं ना तो सी जैकेट पाई है। बस लोअर पाओ, टी शर्ट पाओ, जैकेट पाओ, यार के त्यार ने। You are wrong. मतलब मेरे एक साल लंघ गया ना, शुरू वाला साल जेड़ा वो इदा लंघ दा हुंदा। चलो हुण तुसीं दा आप देखना शीशे च कहिंदे ने बाहर दी वाइब चेक करो पहला तां की आ। मैं तां माइनस हो रही आ, फील्स लाइक खास ज्यादा है नहीं। नहीं नवू अज पहले दिन एडी टाइम जेड़ा बाहर निकले आए हाय हाय नवू दी वाइब चेक कर। कहिंदे ने कुड़ी ने पैंट ना ऐनका मैच करके लाई है। ते अगे साडा की हुंदा सी जदों भी छुट्टी हुंदी ना सुते पहला तो सासी गल जी सारयां नूं ते वेलकम बैक तुहाडा सारयां दा तुहाडे अपने यूट्यूब चैनल नाम हैप्पी फुल्लर दे विच। उम्मीद करते हैं तुम सारे ने ठीक ठाक होवोगे। तो आप घैट घैट पहला तो तुम्हें पता ही है ना कि नम ने नवा काम स्टार्ट किया। सो इतने आई डी भी मैनशन है, नंबर भी मैनशन है, तो मतलब कि कह लो होम बेस्ड सलोन कह लो वाइदा की कर सकते हैं कि घर है ना सलोन का ब्यूटी पार्लर का काम स्टार्ट किया है। तो इतने इंस्टाग्राम का पेज भी मैनशन है, इतने नंबर मैनशन है। सो तुम इंस्टाग्राम के पेज से जाकर प्राइस वगैरह चैक करके उत्थे भी सानू डीएम करके अपॉइंटमेंट बुक कर सकते हैं। तो जे उत्थे नहीं करनी तो कॉलिंग का नंबर आन डाया, तुम इन्हें कॉल करके या टैक्स मैसेज करके किसी चीज़ का रेट पूछ के अपॉइंटमेंट वगैरह बुक कर सकते हैं जो तुम करनी है तो जो करन दे चाहवान हो तो। सो बाकी उम्मीद है कि तुम सपोर्ट करोगे तो जल्दी थोड़ा कुछ वड्डा भी करांगे। हजे सिर्फ होम बेस्ड ही कह लो तुम एक, तो प्राइस वगैरह तुम्हें पता ही है बाकी आ लो सही आ। तो चलो हाँ मैं सत श्रीकाल बुला दिया, बुला तो ही मिलता है ना। तो अगे साडा की हुंदा सी छुट्टी वाले दिन अं ना उठना ही 2 बजे तो फिर बाहर आमद नेरा होना 5-6 बज जाने, तो अज असी 11 बजे उठ गए हाँ। इंडिया वाले ने लगता होना कि 11 बजे इतने एक पता लगता है क्योंकि रात को मैं 11 बजे शिफ्ट तो 11:30 शिफ्ट तो आया तो सौंदे करते 2-3 बज जाते हैं है ना। तो बस इदा ही फिर हिसाब ला लो आपे बंद ने फिर छुट्टी वाले दिन हफ्ते च 1-2 छुट्टियाँ होंगे। ये बर्फ चेक कर दी तो फिर हफ्ते च 1-2 इदा छुट्टियाँ होंगे ने बंदे ने इदा हों कि चलो सौ लीए झट है ना। वेखिए मैं कैमरा बैक करके बनाने सही होने फोन है ना, बैकग्राउंड ज़्यादा होंगे हूँ। सो अं कैमरा भी लैना एक घैट जी कोई चीज़ ली है, कैमरा कह लो जो मर्जी कह लो तो की वेना एनक लाई लाई इधर मुंह नहीं होना संघी है ना। तो करके अच्छ टाइम ना है ना, तो अज स्पैशली तुम ना ईटो बीको वाले एक रेस्टोरेंट विखावे है ना अपने तुसी कह लो खास ही बंदे का यार दोस्त का है खोलदा खोल कह लो अपने खास ही है ना सज्जन दोस्त का है। सो तुसी उत्थे भी जरूर विजिट करो, जाके चेक करते हैं उत्थे भी खाने पीने अज पेट पूजा करते हैं नाल नाल तुहानू भी खाने बड़ा घैंट सिस्टम आ वीरे उन्हां दा है ना। तो जिदा खास करके इंडियन लोग ना उत्थे जरूर जान क्योंकि इत्थे गोरियां गारियां वाला स्वाद हुंदा इन्हां नालों तां बहुत ज़्यादा घैंट बनाउंदे है ना उह चीज़ां। सो देखो तुसीं विजिट करियो की करी जाना प्लेट त्यार देखो गड्डी दी बड़ी हालत होई पई स्नो सारी है ना हिसाब ला लो कि
ਜਿਹੜਾ ਪਾਣੀ ਹੈ ਨਾ ਮਣਾ ਮੋਡ ਉੱਤੇ ਉਹ ਫੇਰ ਐਵੇਂ ਜੰਮ ਜਾਂਦਾ ਹੈ। ਕੱਲ ਨੂੰ ਮੈਂ ਜਦੋਂ ਕੰਮ ਤੋਂ ਨਵੂ, ਤੈਨੂੰ ਪਤਾ ਕੱਲ ਮੈਂ ਜਦੋਂ ਕੰਮ ਤੋਂ ਤੁਰਿਆ ਨਾ ਤੇ ਮੈਂ ਸ਼ੀਸ਼ਾ ਜਿਹਾ ਗੰਦਾ ਸੀ ਤੇ ਮੈਂ ਸਾਫ ਕਰ ਲਈ ਨਾ, ਪਾਣੀ ਮਾਰਤਾ, ਹਜੇ ਵਿੱਚ ਉਹ ਮਾਈਨਸ ਵਾਲਾ ਪਾਣੀ ਆ ਵਿੱਚ ਇਹਦੇ ਜਿਹੜਾ ਉਹ ਮਾਈਨਸ 45 ਪੰਤੋਲੀ ਤੇ ਕੰਮ ਕਰਦਾ ਤੇ ਸ਼ੀਸ਼ੇ ਤੇ ਪੈਂਦਿਆਂ ਨਾਲ ਪਾਣੀ ਜੰਮ ਗਿਆ ਬਰਫ ਵਾਂਗੂ। ਅੱਛਾ ਤੁਸੀਂ ਉਹ ਪਾਣੀ ਦੀ ਗੱਲ ਕਰਦੇ ਸੀ ਕੱਲ, ਮੈਂ ਸੋਚੀ ਮੈਂ ਪਤਾ ਨਹੀਂ ਕਿਹੜੇ ਪਾਣੀ ਨੂੰ ਕਹੀ ਜਾਂਦੇ ਪਾਣੀ ਜੰਮ ਗਿਆ ਪਾਣੀ ਜੰਮ ਗਿਆ, ਮੈਂ ਕਿਹਾ ਠੀਕ ਆ ਸਿਆਣੀ ਬੜੀ ਹੈ ਨਾ, ਮੇਰੀ ਸਟੋਰੀ ਖਰਾਬ ਹੋ ਰਹੀ ਹੁੰਦੀ ਇਸ ਲਈ ਮੈਂ ਇੱਥੇ ਵੀ ਸਾਫ਼ ਕਰਨਾ। ਓਹ ਸਾਰੀ ਗੱਡੀ ਹੀ ਸਾਫ਼ ਕਰਦੇ ਫਿਰ, ਪਰ ਕੰਮ ਨਵੇੜ ਜਾ ਵੀ ਖਤਮ ਹੋ ਗਈ ਮੇਰੀ ਵਾਲੀ ਸਾਈਡ ਤੋਂ, ਕੱਲਾ ਸਾਫ਼ ਨਹੀਂ ਆਦੀ ਵਾਲੀ ਸਾਈਡ ਸਾਰੀ ਸਾਫ਼ ਕਰ। ਚੰਗਾ ਸੋ ਅੱਜ ਆਪਾਂ ਗਰੋਸਰੀ ਨਵੂ, ਸਹੀ ਗਰੋਸਰੀ ਦੀ ਤੈਨੂੰ ਇੱਕ ਚੀਜ਼ ਪਤਾ ਲੱਗੀ, ਕਹਿ ਰਹੇ ਨੇ ਹੋਰ ਮਹਿੰਗੀ ਹੋ ਜਾਣੀ ਆ, ਸੋ ਕੈਨੇਡਾ ਛੱਡਣਾ ਹੀ ਪੈਣਾ। ਸੋ ਹੈ ਨਾ ਹਰ ਇੱਕ ਚੀਜ਼ 'ਚ ਬੜੀ, ਆਟਾ $20 ਦਾ ਹੋ ਗਿਆ ਕਹਿੰਦੇ, ਸੋ ਬਹੁਤ ਜ਼ਿਆਦਾ ਮਹਿੰਗਾਈ ਕਰੀ ਜਾਣ ਡੇ ਹੈ ਨਾ ਕੈਨੇਡਾ ਦੇ ਵਿੱਚ, ਹਰ ਇੱਕ ਚੀਜ਼ ਬੜੀ ਮਹਿੰਗੀ ਕਰੀ ਜਾਣ ਡੇ ਆ। ਸੋ ਪਤਾ ਨਹੀਂ ਆਪਾਂ ਬ੍ਰੈਡ ਨਾਲ ਹੀ ਸਾਰਿਆ ਕਰੀਏ ਗੋਰਿਆਂ ਵਾਂਗੂ, ਮੈਂ ਨਾ ਉਹੀ ਕੰਮ ਸਹੀ ਆ ਕਿ ਗੋਰਿਆਂ ਵਾਂਗੂ ਬਸ ਬ੍ਰੈਡ ਨਾਲ ਖਾਓ, ਗੱਲ ਖਤਮ। ਚਲੋ ਕੀ ਕਰ ਸਕਦੇ ਹਾਂ, ਮਹਿੰਗਾਈ ਚਾਰੇ ਬੰਨੇ ਬਹੁਤ ਜ਼ਿਆਦਾ ਹੋਈ ਆ, ਬਟ ਕੈਨੇਡਾ 'ਚ ਖਾਸ ਕਰਕੇ ਮੈਨੂੰ ਲੱਗਦਾ ਜ਼ਿਆਦਾ ਹੀ ਲੁੱਟ ਜੀ ਮੱਚ ਚੁੱਕੀ ਆ, ਹੈ ਨਾ ਲਵੂ। ਆਈ ਐਮ ਆਲਵੇਜ਼ ਰੈਟ। ਇਹ ਚਲੋ ਮਿਲਦੇ ਹਾਂ ਤੁਹਾਨੂੰ ਅੱਗੇ, ਹੁਣ ਆਪਾਂ ਗਰੋਸਰੀ ਕਰਨ ਵੀ ਜਾਣਾ ਆ, ਦੇਖਦੇ ਹਾਂ ਪਹਿਲਾਂ ਫੋਟੋ ਸਾਡਾ ਦੋ ਚਾਰ ਖਿੱਚ ਲਈਆਂ ਨੇ, ਹੁਣ ਇੱਕ ਵਾਰੀ ਮਹਾਂ ਗੱਡੀ ਦਾ ਗਰਮ ਹੋਣੀ ਲਾ ਦਈਏ ਵੀ, ਹੱਥਾਂ ਦਾ ਬੇੜਾ ਗਰਕ ਹੋ ਗਿਆ। ਦੇਖੀ ਜਿੱਦਾਂ ਆ ਮੈਂ ਤੁਹਾਨੂੰ ਕਹਿਣਾ ਕਿ ਜਿੱਦਾਂ ਪਾਣੀ 'ਚ ਆਉਂਦਾ ਹੁੰਦਾ ਆ, ਆਹ ਦੇਖੋ ਕੀ ਹੋਇਆ ਆ, ਤਾਂ ਉੱਤੋਂ ਪਾਣੀ ਮੰਨ ਕੇ ਚੱਲੋ ਕਿ ਡਿੱਗਦਾ ਡਿੱਗਦਾ ਹਿਸਾਬ ਨਾਲ ਪਾਣੀ ਡਿੱਗਦਾ ਡਿੱਗਦਾ ਜੰਮ ਗਿਆ, ਕਿ ਜਿਵੇਂ ਪਾਣੀ 'ਤੇ ਆ ਉੱਥੇ ਡਿੱਗਦਾ ਡਿੱਗਦਾ ਥੱਲੋਂ ਤੀਕਰ ਆਉਂਦਾ ਹੁੰਦਾ ਜੰਮ ਗਿਆ, ਤਾਂ ਇੰਨਾ ਉਹ ਹਾਲ ਹੁੰਦਾ ਉੱਧਰ। ਯਾਰਾਂ ਦੀ ਗੱਡੀ 'ਚ ਬਹਿਣਾ ਤਾਂ ਬੂਟ ਝਾੜ ਕੇ ਪਾਉਣੇ ਤਾਂ ਗੈਟ ਆਊਟ। ਰਾਜ ਕਰ ਦਈਏ ਬੰਦ। ਸੋ ਪਹਿਲੇ ਗਰੋਸਰੀ ਕਰਨ ਜਾਏਂਗੇ ਹਮ ਲੋਕ, ਹੈਂ ਹਰਪ੍ਰੀਤ ਦਾ 14 ਪ੍ਰੋ ਕਨੈਕਟ ਹੋ ਚੁੱਕਾ ਹੈ ਮੇਰੇ ਵੀਰੋ, ਵੇਖ ਵੇਖ ਫੁਕਰਾਂ ਨੂੰ, ਉਹ ਫੁਕਰੀ ਮਾਰਾਂਗੇ, ਹਾਂ ਆਹ ਫੁਕਰੀ ਘੱਟ ਆ, ਕੁੜੀਆਂ ਦੀਆਂ ਸ਼ਕੀਨੀਆਂ ਨਹੀਂ ਪੂਰੀਆਂ ਹੋ ਸਕਦੀਆਂ, ਤੁਹਾਨੂੰ ਗੱਡੀ 'ਚ ਆ ਗਿਆ ਲਿਪਸਟਿਕ, ਮੰਮੀ ਮੈਨੂੰ ਮੰਮੀ ਦਾ ਦਿੱਤਾ ਆ ਗਿਆ, ਮੰਮੀ ਨੇ ਇਹ ਨਾ ਸਾਨੂੰ ਕਈ ਵਾਰੀ ਅਸੀਂ ਮਤਲਬ ਐਵੇਂ ਮੰਮੀ ਨਾਲ ਬਹਿਸ ਪੈਣਾ, ਕਿਉਂ ਸਿਰਫ ਇਸੇ ਗੱਲ ਤੋਂ, ਮੰਮੀ ਨੇ ਕਿਤੇ ਵੀ ਜਾਣਾ ਨਾ ਨੇਲ ਪੇਂਟ ਲਾਉਣ ਵਾਏ ਨਹੀਂ ਮੰਮੀ ਨੇ ਗੱਡੀ 'ਚ, ਮੈਨੂੰ ਨਾ ਜਿੱਦਾਂ ਨਾ ਡੀਜ਼ਲ ਵਾਲੀਆਂ ਗੱਡੀਆਂ ਗੁੱਡੀਆਂ ਹੁੰਦੀਆਂ ਜਿੱਦਾਂ ਉਹਦਾ ਸਮੈਲ ਸਮੂਲ ਨਹੀਂ ਚੜ੍ਹਦੀ ਹੁੰਦੀ ਜਾਂ ਸਮਥਿੰਗ ਕੁਛ, ਮੈਨੂੰ ਨਾ ਉੱਦਾਂ ਜੇ ਫੀਲ ਹੋਣ ਲੱਗ ਪੈਂਦਾ ਹੁੰਦਾ ਸੀ ਜਿਵੇਂ ਨਾ ਉਲਟੀ ਟਾਈਪ ਕੀ, ਮੈਂ ਰਹੀ ਸਾਰਿਆਂ ਨੇ ਲੜ ਪੈਣਾ, ਮੰਮੀ ਨੇ ਕਹਿੰਦਾ ਤੁਸੀਂ ਮੈਨੂੰ ਇਹ ਵੀ ਨਹੀਂ ਲਾਉਣ ਦਿੰਦੇ ਗੱਡੀ 'ਚ ਬੈਠੇ। ਸੋ ਮੰਮੀਆਂ ਨੂੰ ਠੀਕ ਆ, ਮੰਮੀ ਆਪਦੀ ਥਾਂ 'ਤੇ ਸਹੀ ਆ, ਮਿੰਟ ਮਿੰਟ ਉਹਨਾਂ ਨੇ ਸਾਰੇ ਘਰ ਦੇ ਕੰਮ ਕਰਕੇ ਮਿੰਟ ਮਿੰਟ ਤੁਰਨਾ ਹੁੰਦਾ ਉਹਨਾਂ ਕੋਲ ਗੱਡੀ 'ਚ ਟਾਈਮ, ਅਤੇ ਮੰਮੀਆਂ ਕੋਲ ਟਾਈਮ ਨਹੀਂ ਹੁੰਦਾ ਉਹਨਾਂ ਨੂੰ ਹੁੰਦਾ ਕਿ ਚੱਲ ਆਉਣਾ ਗੱਡੀ 'ਚ ਤੁਰੇ ਤੁਰੇ ਆਉਂਦੇ ਲਾ ਲਾਂਗੇ। ਸੋ ਚਲੋ ਚੱਲੀਏ, ਪਲੀਜ਼ ਲਾਓ ਯੋਰ ਸੀਟ ਬੈਲਟ। ਚਲੋ ਭਾਈ ਤੁਰੀਏ ਗਰੋਸਰੀ ਕਰੀਏ ਮਾੜੀ ਮੋਟ, ਫਿਰ ਆਪਾਂ ਉੱਧਰ ਵੀ ਜਾਣਾ ਈਟੋਬੀਕੋ। ਲਓ ਜੀ ਕਹਿੰਦੇ ਨੇ ਫਰੈਸ਼ ਹੋ, ਸਾਡੇ ਨਾ ਵੈਸੇ ਨਾ ਲਾਗੇ ਵੀ ਹੈਗਾ ਆ ਜਿੱਦਾਂ ਕੀ ਨਾਮ ਆ ਨਵਾਂ ਆਉਂਦਾ ਫੂਡ ਬੇਸਿਕ, ਬਟ ਸਾਨੂੰ ਪਤਾ ਨਹੀਂ ਕੀ ਚੱਕਰ ਆ ਕਿ ਇੱਥੋਂ ਗਰੋਸਰੀ ਕਰਨਾ ਸਾਨੂੰ ਸਹੀ ਜਿਹਾ ਲੱਗਦਾ, ਵਧੀਆ ਲੱਗਦਾ ਆ, ਸੋ ਇੱਥੇ ਆ ਜੀ, ਤਾਂ ਇਹ ਵੀ ਲਾਗੇ ਆ, ਖਾਸ ਦੂਰ ਨਹੀਂ ਆ। ਉਹ ਭਾਈ ਗਰੋਸਰੀ ਆਪਣੀ ਇੰਨੀ ਕੁ ਬਾਅਦ ਦੁੱਧ ਲੈਣਾ ਸੀ, ਪਨੀਰ ਲੈਣਾ ਸੀ, ਅਤੇ 2 ਪੈਕਟ ਮੈਗੀ ਦੇ ਚੱਕ ਲਿਆ। ਲਓ ਭਾਈ ਯੋਧੇ ਲਏ ਨੇ ਦੁੱਧ ਅਤੇ ਖੋਲੇ, ਪਹਿਲਾਂ ਅਗਲੀ ਵਾਰੀ ਖੋਲ ਆਈ, ਹਾਂ ਚੱਲ ਹੁਣ ਖੋਲ, ਉੱਥੋਂ ਡਿੱਗੀ ਖੋਲ, ਅਰੇ ਆ ਡਿੱਗੀ ਖੋਲ ਲਾ, ਮੇਰੀ ਚਾਬੀ ਜੇਬ 'ਚ, ਮੈਂ ਨਾ ਮੈਂ ਕਿੱਥੋਂ ਹੱਥ ਪਾਉਂ, ਆ ਜਾ ਚਲੋ ਭਾਈ। ਮੈਨੂੰ ਇੰਨਾ ਟਾਈਮ ਹੋ ਗਿਆ ਤੁਹਾਨੂੰ ਹਜੇ ਤੱਕ ਗੱਡੀ ਦਾ ਸਿਸਟਮ ਨਹੀਂ ਪਤਾ ਲੱਗਾ, ਤੇ ਗੱਲ ਸੱਚੀ ਆ ਭਾਈ ਗਰੋਸਰੀ ਸੱਚੀ ਮਹਿੰਗੀ ਹੋ ਗਈ, ਆਟਾ $20 ਦਾ ਹੋਇਆ ਫਿਰਦਾ ਹੈ, ਹਜੇ ਆਂਦੇ ਹੋਰ ਹੋਣੀ ਆ, ਉਹ 7-8 ਡਾਲਰ ਦਾ ਹੁੰਦਾ ਹੈ, ਕੋਈ ਥੋੜੇ ਸਾਲ ਕੁ ਪਹਿਲਾਂ ਦੀ ਗੱਲ ਆ, ਸੋ ਹਜੇ ਕਹਿੰਦੇ ਹੋਰ ਅੱਪ ਜਾਣੇ ਨੇ, ਪਤਾ ਨਹੀਂ ਕੀ ਬਣਨਾ ਇੱਥੇ, ਕੀ ਇਹਨਾਂ ਦਾ ਕਹਿਣ ਦਾ ਮਤਲਬ ਤਾਂ ਭੁੱਖੇ ਮਰ ਜਾਓ ਹਨਾ, ਆਈ ਆ ਸਿਰੇ ਲਾਈ ਆ, ਮੈਂ ਕਹਿੰਦਾ ਇਹਨਾਂ ਕਿ ਪਾਣੀ ਜੰਮ ਜਾਂਦਾ ਆ ਉੱਤੇ ਪਾਣੀ ਆ, ਤੇ ਦੇਖ ਬਰਫ਼ ਬਣ ਗਿਆ, ਤੇ ਹੋਰ ਥੋੜੇ ਕੁ ਟਾਈਮ ਤੱਕ ਜਮਾਂ ਹੀ ਬਰਫ਼ ਬਣ ਜਾਣਾ ਇਹਨੇ, ਆਹ ਦੇਖੋ ਜਿਵੇਂ ਇੱਧਰ ਬਣਿਆ ਪਿਆ ਆਹ ਚੀਜ਼ 'ਤੇ। ਉਹ ਭਾਈ ਸਾਡੇ ਕੋਲ ਹਜੇ ਟਾਈਮ ਹੈਗਾ ਸੀ ਅਤੇ ਰੋਕ ਕੇ ਜਾਣਾ ਸੀ ਹਜੇ ਉੱਧਰ, ਅਤੇ ਟ੍ਰਿੰਟੀ ਸਾਨੂੰ ਨੇੜੇ ਪੈਂਦਾ ਸੀ, ਅੱਗੇ ਟ੍ਰਿੰਟੀ ਗੇੜੀ ਛੇੜੀ ਲਾਉਣ ਮੇਰੇ ਵੀਰੋ, ਅਤੇ ਸੋਚਿਆ ਟਾਈਮ ਬਾਹਰ ਆਏ ਹੁਣ ਇੱਥੇ ਗੇੜੀ ਛੇੜੀ ਲਾਈਏ ਝੱਟ ਟ੍ਰਿੰਟੀ, ਕਿਆ ਨੇ ਦੀਪ ਕਰੇ ਵੇਖਾਂ
ਤੇ ਚਲੋ ਭਾਈ ਇੱਥੇ ਲਾਉਣੇ ਗੇੜੀਆਂ ਛੇੜੀਆਂ ਦੋ ਚਾਰ, ਫਿਰ ਹੁਣ ਤੈਨੂੰ ਟਾਈਮ ਹੋ ਜਾਊਗਾ, ਫਿਰ ਆਪਾਂ ਚੱਲਾਂਗੇ ਗਾੜੀ ਰੈਸਟੋਰੈਂਟ ਵੱਲ ਨੂੰ ਈਡੋਬਿਕੋ ਆ। ਕਹਿੰਦੇ ਨੇ ਚੁੱਭ ਟ੍ਰਿੰਟੀ ਦੀਆਂ ਗੇੜੀਆਂ ਲਾ ਲਾ ਕੇ ਅੱਕ ਚੁੱਕੇ ਨੇ, ਸੋ ਹੁਣ ਸੋਚ ਰਹੇ ਹਾਂ ਕਿ ਆਪਾਂ ਚੱਲੀਏ। ਕਿਆ ਹੁਣ ਨਵਦੀਪ ਘਰੇ? ਹਾਂਜੀ, ਕੀ ਆਖਿਆ ਵੈਸੇ ਤੁਸੀਂ ਬਾਈ? ਸੋ ਟ੍ਰਿੰਟੀ ਦੇ ਗੇੜੇ ਲਾ ਲਾ ਕੇ ਆਪਾਂ ਚੁੱਕੇ ਹਾਂ ਥੱਕ। ਮੈਂ ਕਿਹਾ ਹੁਣ ਸੋਚਦੇ ਪਏ ਕਿ ਹੁਣ ਜਾਇਆ ਜਾਵੇ, ਹਨਾ, ਰੈਸਟੋਰੈਂਟ ਵੱਲੋਂ ਨਿਕਲਿਆ ਜਾਵੇ। ਵੈਸੇ ਭੁੱਖ ਜੀ ਲੱਗ ਗਈ। ਰਾਤ ਨੂੰ ਜਦੋਂ ਮੈਂ ਤੜਕੇ ਨੀ ਇੰਨੇ ਜਹਾਜ਼ ਉੱਡਦੇ ਹੁੰਦੇ, ਰਾਤ ਨੂੰ ਜਦੋਂ ਮੈਂ ਤੁਰ ਕੇ 7 ਮਿੰਟ ਦੀ ਵਾਕ ਕਰਕੇ ਮੈਂ ਜਿੱਥੋਂ ਬੱਸ ਲੈਣੀ ਹੁੰਦੀ ਨਾ, ਫਿਰ ਉਹ 7 ਮਿੰਟ ਦੀ ਵਾਕ ਕਰਦੇ ਕਰਦੇ ਜਮਾ ਜਮਾ ਹੀ ਸਿਮ ਏਅਰਪੋਰਟ ਤੇ, ਮੈਂ ਪਤਾ ਹੀ ਹੈ ਸਾਰਿਆਂ ਨੂੰ ਨਾ ਕਿ ਏਅਰਪੋਰਟ ਤੇ ਆ, ਤੇ ਜਮਾ ਹੀ ਸਵੇਰੇ ਹੋ ਫਾ ਫਾ ਆਏ ਜੀ 7-8 ਮਿੰਟ ਇਦਾਂ ਹੀ ਚੱਲਦੇ ਸੀ ਮੇਰੇ। ਸੋ ਤੁਹਾਨੂੰ ਫੀਲ ਨਹੀਂ ਹੁੰਦਾ ਹੁਣ ਇੰਡੀਆ 'ਚ ਆਪਣੀ ਆਵਾਜ਼ ਕਿੰਨੀ ਆਉਂਦੀ ਹੁੰਦੀ ਹੈ ਨਾ? ਆਵਾਜ਼ ਦੀ ਨਹੀਂ ਗੱਲ, ਇੰਡੀਆ 'ਚ ਪਤਾ ਆਪਾਂ ਉੱਤੋਂ ਹੀ ਜਹਾਜ਼ ਲੰਘਦੇ ਵੇਖਣਾ ਨਾ, ਜੇ ਆਪਾਂ ਨੂੰ ਬੜਾ ਉਹ ਜਿਹਾ ਲੱਗਣਾ ਹਨਾ, ਤੇ ਹੁਣ ਆਪਾਂ ਜਿੱਦਾਂ ਇੱਥੇ ਨਾਲ ਹੀ ਰਹਿੰਦੇ ਹਾਂ ਏਅਰਪੋਰਟ ਤੇ, ਆਪਾਂ ਵੈਸੇ ਵੀ ਨਾਲ ਹੀ ਰਹਿੰਦੇ, ਤੇ ਆਪਾਂ ਜਹਾਜ਼ ਵੇਚਦੇ ਰਹਿੰਦੇ ਜਮਾਂ ਨੀਵੇਂ ਨੀਵੇਂ। ਚੱਲ ਮੈਂ ਤਾਂ ਜਮਾਂ ਲੱਗ ਗਿਆ, ਤੇ ਹੁਣ ਉਹ ਜਹਾਜ਼ਾਂ ਦਾ ਕੋਈ ਉਹ ਮੋਹ ਪਿਆਰ ਹੀ ਨਹੀਂ ਰਹਿ ਗਿਆ। ਉਹ ਕੀ ਜਹਾਜ਼ ਤੇ ਚੜ ਕੇ ਤੇ ਜ਼ਿੰਦਗੀ ਤਬਾਹ ਹੋ ਗਈ ਕਿ ਹੁਣ ਜਹਾਜ਼ ਦੇ ਵਿੱਚ ਹੋਣਾ ਨੰਗਣਾ ਜਹਾਜ਼ ਚਵਾ ਚਵਣਾ ਉਹ ਉੱਤੇ ਤਾਂ ਨੂੰ ਵੇਖੀ ਨਾ ਮੂੰਹ ਚੱਕ ਕੇ। ਰਦਰਫੋਰਡ ਡਰਾਈਵ ਇੱਥੋਂ ਬਸ ਜਸਟ ਇੱਥੋਂ ਮੇਰਾ ਕੰਮ ਪਤਾ ਨਾ ਉਹ ਕਿੱਥੇ ਆ, ਸਿਰਫ ਇੱਥੋਂ 3 ਕੁ ਮਿੰਟ ਦੀ ਡਰਾਈਵ ਤੇ। ਇੰਡੀਆ ਦੇ ਵਿੱਚ ਆਪਾਂ ਨੂੰ ਕਹਿਣ ਨੂੰ ਲੱਗਦਾ ਹੈ ਕਿ ਬਾਹਰਲੇ ਫੂਡ ਕੀ ਵਧੀਆ ਹੁੰਦੇ ਨੇ, ਹਨਾ, ਬਟ ਇੱਥੇ ਕਿ ਪਤਾ ਲੱਗਦਾ ਹੈ ਕਿ ਕੁਛ ਨਹੀਂ ਵਧੀਆ ਹੈ। ਜਿਹੜੀਆਂ ਚੀਜ਼ਾਂ ਆਪਾਂ ਇੰਡੀਆ ਦੇ ਵਿੱਚ ਜਿੰਨੇ ਮਰਜ਼ੀ ਮਾਈਨਸ ਟੈਂਪਰੇਚਰ 'ਤੇ ਰੱਖ ਲਈਏ, ਮਤਲਬ 2-3 ਦਿਨ ਆਪਾਂ ਕੱਢ ਸਕਦੇ ਹੋ ਚੀਜ਼ਾਂ, 5-10 ਦਿਨ, ਇੱਥੇ ਉਹ ਸਾਲਾਂ ਦੀ ਐਕਸਪਾਇਰੀ ਨਾ ਹੁੰਦੀਆਂ ਨੇ। ਸੋ ਇਹ ਉੱਥੇ ਪੰਜਾਬ 'ਚ ਬੈਠਣ ਲੱਗਦਾ ਕਿ ਇੰਡੀਆ ਆ ਸੋਰੀ ਬਾਹਰਲੀਆਂ ਕੰਟਰੀਆਂ ਦਾ ਫੂਡ ਵਧੀਆ ਹੈ। ਸੋ ਸਿਰਫ ਇਹ ਗੱਲਾਂ ਹੀ ਨੇ, ਵਧੀਆ ਵਧੀਆ ਕੱਖ ਨਹੀਂ ਹੁੰਦੇ। ਸੋ ਬਾਕੀ ਥੋੜ੍ਹਾ ਵੀਰਾ ਦੱਸ ਦਿੰਦੇ ਹਾਂ ਨਾ ਇਸ ਚੀਜ਼ ਬਾਰੇ। ਥੈਂਕ ਯੂ ਜੀ ਸਾਡੇ ਕੋਲ ਆਉਣ ਵਾਸਤੇ ਪਹਿਲਾਂ, ਠੀਕ ਹੈ ਜੀ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕੈਨੇਡਾ ਦੇ ਵਿੱਚ ਆਪਣੇ ਸਾਰੇ ਹੀ ਰੈਸਟੋਰੈਂਟਸ ਨੇ ਜਿਹੜੇ ਜਾਂ ਤਾਂ ਉਹ ਫਰੋਜ਼ਨ ਫੂਡ ਸਰਵ ਕਰਦੇ ਨੇ, ਮਹੀਨਿਆਂ ਮਹੀਨੇ ਪੁਰਾਣਾ ਫੂਡ ਪਿਆ ਹੁੰਦਾ, ਸਪੈਸ਼ਲੀ ਇੰਡੀਅਨ ਰੈਸਟੋਰੈਂਟ ਨੇ ਜੋ, ਠੀਕ ਹੈ, ਉਹ ਗ੍ਰੇਵੀਜ਼ ਬਣਾ ਕੇ ਫਰੋਜ਼ ਕਰ ਦਿੰਦੇ ਨੇ ਉਹ ਟੈਂਪਰੇਚਰ 'ਤੇ ਰੱਖ ਕੇ। ਨੋ ਡਾਊਟ ਉਹ ਹੁੰਦੀਆਂ ਚੰਗੀਆਂ ਖਾਣ ਵਾਸਤੇ, ਬਟ ਉਹਦਾ ਟੇਸਟ, ਕੁਆਲਿਟੀ ਅਤੇ ਨਿਊਟ੍ਰੀਐਂਟ ਸਾਰੇ ਖਰਾਬ ਹੋ ਜਾਂਦੇ। ਪਰ ਮੈਂ ਇੱਥੇ ਕੌਨਸੈਪਟ ਲੈ ਕੇ ਆਇਆ ਕਿ ਮੈਂ ਇੱਥੇ ਹਾਈਜੀਨਿਕ ਫੂਡ, ਕਲੀਨ ਫੂਡ ਅਤੇ ਫਰੈਸ਼ ਫੂਡ ਸਰਵ ਕਰਨਾ। ਜਿਵੇਂ ਤੁਸੀਂ ਵੇਖ ਸਕਦੇ ਮੇਰੀ ਕਿਚਨ ਦੇ ਵਿੱਚ ਫੁੱਲ ਹਾਈਜੀਨਿਕ ਹੈ, ਠੀਕ ਹੈ, ਸਾਰੇ ਮੁੰਡੇ ਇੱਥੇ ਗਲਵਸ ਪਾ ਕੇ ਕੰਮ ਕਰਦੇ ਨੇ, ਜਿਹੜਾ ਵੀ ਕੰਮ ਕਰਦਾ ਫੂਡ ਨੂੰ ਇੱਕ ਟੈਂਪਰੇਚਰ 'ਤੇ ਕੱਢਿਆ ਜਾਂਦਾ, ਬਾਹਰ ਟੈਂਪਰੇਚਰ 'ਤੇ ਸਰਵ ਹੁੰਦਾ ਅਤੇ ਟੈਂਪਰੇਚਰ 'ਤੇ ਹੀ ਉਹਦੀ ਪੈਕਿੰਗ ਕੀਤੀ ਜਾਂਦੀ ਹੈ। ਮੈਂ ਕੁਆਂਟਿਟੀ 'ਤੇ ਬਿਲੀਵ ਨਹੀਂ ਕਰਦਾ, ਮੈਂ ਕਿੰਨੀ ਕੁਆਂਟਿਟੀ ਸਰਵ ਕਰ ਰਿਹਾ ਲੋਕਾਂ ਨੂੰ, ਠੀਕ ਹੈ। ਜਿੰਨੇ ਰੈਸਟੋਰੈਂਟ 'ਤੇ ਜਾਓਗੇ ਰਸ਼ ਹੋਊਗਾ, ਚੱਕੋ ਚੱਕੋ ਛੇਤੀ ਛੇਤੀ ਕੱਢੀ ਜਾਂਦੇ ਆ ਫੂਡ, ਵੀ ਉਹ ਕੁੱਕ ਵੀ ਨਹੀਂ ਹੁੰਦਾ ਕਈ ਵਾਰੀ। ਕਈ ਵਾਰੀ ਆਪਾਂ ਨੂੰ ਲੱਗਦਾ ਕਿ ਉਹ ਕੁੱਕਡ ਹੈ, ਪਰ ਉਹਦੇ ਜਿਹੜੇ ਨਿਊਟ੍ਰੀਐਂਟਸ ਨੇ ਸਾਰੇ ਮਰੇ ਹੁੰਦੇ ਆ। ਪਰ ਇੱਥੇ ਮੈਂ ਕੁਆਲਿਟੀ 'ਤੇ ਫੋਕਸ ਕਰਦਾ, ਕੁਆਲਿਟੀ ਦੇ ਕਰਕੇ ਮੇਰੇ ਕੋਲ ਕੁਆਂਟਿਟੀ 'ਤੇ ਫੋਕਸ ਨਹੀਂ ਹੁੰਦਾ। ਮੈਂ ਥੋੜ੍ਹੀ ਚੀਜ਼ ਸਰਵ ਕਰਦਾ, ਬਟ ਬੈਸਟ ਸਰਵ ਕਰਦਾ। ਤੁਹਾਨੂੰ ਅੱਗੇ ਇਸ ਵੀਡੀਓ ਦੇ ਵਿੱਚ ਕੁਛ ਕੁ ਟ੍ਰਾਇਲਸ ਕਰਕੇ ਦਿਖਾਵਾਂਗੇ ਕਿਵੇਂ ਆਪਣਾ ਫੂਡ ਫਰੈਸ਼ ਹੁੰਦਾ, ਕਿਵੇਂ ਆਪਣੀਆਂ ਚੀਜ਼ਾਂ ਔਡਰ ਹੁੰਦੀਆਂ, ਕਿੱਥੋਂ ਆਉਂਦੀਆਂ। ਜਿਵੇਂ ਕਿ ਫਰੈਸ਼ ਫੂਡ ਆਉਂਦਾ, ਆਪਾਂ ਨਾਲ ਦੀ ਨਾਲ ਉਹਦਾ ਪ੍ਰੈਪ ਕਰ ਲਈਦਾ ਮਾਰਨਿੰਗ ਦੇ ਵਿੱਚ। ਸੋ ਉਹ ਵੀ ਚੀਜ਼ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਸਭ ਕੁਛ ਇੱਥੇ ਨਾ ਸਟੋਰ ਕਰਕੇ ਫਰਿੱਜਾਂ ਦੇ ਵਿੱਚ ਰੱਖਦੇ ਨੇ, ਬਸ ਉਹੀ ਕੱਢੀ ਜਾਓ, ਤੜਕੇ ਲਾਈ ਜਾਓ, ਖਾਈ ਜਾਓ, ਬਸ ਉਹ ਸਿਸਟਮ ਨਹੀਂ ਚੱਲਦਾ ਕਹਿ ਲਓ, ਮੁੱਕਦੀ ਗੱਲ ਇੱਥੇ। ਸੋ ਫਰੈਸ਼ ਫੂਡ ਬੜੀ ਮੁਸ਼ਕਿਲ ਨਾਲ ਮਿਲਦਾ ਇੱਥੇ ਕੰਮ, ਇਹ ਚੀਜ਼ ਕਹਿ ਲਓ। ਸੋ ਵੀਰੇ ਹੁਣਾਂ ਦਾ ਉਹੀ ਸਾਰਾ ਸਿਸਟਮ ਆ, ਬਾਕੀ ਦੇਖਦੇ ਅੱਗੇ ਅੱਗੇ ਗਾੜੀ ਗਾੜੀ। ਸੋ ਵੀਰੇ ਨੇ ਇੱਕ ਦੋ ਚੀਜ਼ਾਂ ਸਮਝਾਈਆਂ ਸੀ, ਹੈ ਨਾ, ਦੱਸਦੇ ਪਏ ਸੀ ਕਿ ਇਹਨਾਂ ਆਪਦੇ ਬਿਜ਼ਨਸ ਬਾਰੇ ਜਾਂ ਕੁਛ ਵੀ, ਅਤੇ ਬਟ ਮੈਨੂੰ ਲੱਗਦਾ ਕਿ ਤੁਹਾਨੂੰ ਵੀ ਉਹ ਚੀਜ਼ ਦੱਸਣੀ ਜ਼ਰੂਰੀ ਆ, ਹੈ ਨਾ। ਸੋ ਵੀਰਾ ਇੱਕ ਵਾਰੀ ਵੀਰੇ ਐਕਸਪਲੇਨ ਕਰ ਸਕਦਾ, ਸੋਰੀ ਵੀਰ, ਦੁਬਾਰਾ ਦੁਬਾਰਾ ਐਕਸਪਲੇਨ ਕਰਾਉਣ ਦੇ। ਕੋਈ ਚੱਕਰ, ਬੜਾ ਆਪਣਾ ਰੈਸਟੋਰੈਂਟ ਆ, ਜ਼ਰੂਰੀ ਹੈ ਕਿ ਪਤਾ ਹੋਵੇ। ਹਾਂਜੀ ਬਿਲਕੁਲ ਬਿਲਕੁਲ। ਸੋ ਮੈਨੂੰ ਵੀ ਚੀਜ਼, ਹੈ ਨਾ, ਲੱਗੀ ਸੀ ਕਿ ਇਹ ਚੀਜ਼ ਨੌਲੇਜ ਹੋਣੀ ਜ਼ਰੂਰੀ ਹੈ ਨਾ, ਇਹ ਚੀਜ਼ਾਂ ਬਾਰੇ ਆਪਾਂ ਨੂੰ ਪਤਾ ਹੋਣਾ ਜ਼ਰੂਰੀ ਆ। ਬਿਲਕੁਲ ਬਿਲਕੁਲ। ਕੈਨੇਡਾ ਦੇ ਵਿੱਚ ਜਿੰਨੇ ਰੈਸਟੋਰੈਂਟਸ ਨੇ, ਇੰਡੀਅਨ ਰੈਸਟੋਰੈਂਟਸ, ਕੋਸਟ ਕੱਟ ਕਰਨ ਵਾਸਤੇ ਨਾ ਬਿਰਿਆਨੀ ਬਣਾਉਂਦੇ ਆ ਇੱਥੇ। ਇੱਕ ਤੁਹਾਨੂੰ ਐਗਜ਼ਾਮਪਲ ਦੇ ਰਹੇ ਹਾਂ ਡਿਸ਼ ਦੀ। ਬਿਰਿਆਨੀ ਦੇ ਵਿੱਚ ਚਾਵਲ ਅੱਡ ਬਣਾ ਲੈਂਦੇ ਆ ਅਤੇ ਚਿਕਨ ਨੂੰ ਅੱਡ ਕੁੱਕ ਕਰ ਲੈਂਦੇ ਆ, ਠੀਕ ਹੈ।
ਚਿਕਨ ਨੂੰ ਪਾ ਕੇ ਉਹਦੇ ਉੱਪਰ ਰਾਈਸ ਪਾ ਕੇ ਤੁਹਾਨੂੰ ਬਿਰਿਆਨੀ ਸਰਵ ਕਰ ਦਿੰਦੇ ਹਾਂ। ਪਰ ਇੱਥੇ ਮੇਰੇ ਕੋਲ ਕੇਸਰੀਆ ਰੈਸਟੋਰੈਂਟ ਦੇ ਉੱਤੇ ਅਸੀਂ ਕੀ ਕਰੀਦਾ, ਅਸੀਂ ਬਿਰਿਆਨੀ ਇਕੱਠੀ ਇੱਕ ਪੋਟ ਦੇ ਵਿੱਚ 100-100 ਕਿਲੋ 50-50 ਕਿਲੋ ਬਿਰਿਆਨੀ ਬਣਾਈ ਦੀ ਹੈ, ਠੀਕ ਹੈ। ਅਤੇ ਉਹਨੂੰ ਅਸੀਂ 18 ਘੰਟਿਆਂ ਤੋਂ ਬਾਅਦ ਅਸੀਂ ਕਸਟਮਰ ਨੂੰ ਸਰਵ ਨਹੀਂ ਕਰਦੇ, 18 ਘੰਟਿਆਂ ਬਾਅਦ ਉਹਦੀ ਸ਼ੈਲਫ ਲਾਈਫ ਖਰਾਬ ਹੋ ਜਾਂਦੀ। ਰਾਣਾ ਜਿੱਦਾਂ ਕਹਿਣ ਡਿਆ ਦੱਸਣ ਡਿਆ ਕਿ ਬਾਕੀ ਹੈ ਨਾ ਸਟੋਰ ਕਰਕੇ ਰੱਖਣਾ, ਵੀਰਾ ਕਹਿੰਦਾ ਕਿ ਭਲਾ ਮੇਰਾ ਵੇਸਟ ਜਾਵੇ, ਪਰ ਆਪਾਂ ਉਹ ਚੀਜ਼ ਅਗਲੇ ਦਿਨ ਤੋਂ ਸੁੱਟ ਦੇਣੀ ਹੈ ਕਿ ਜਦੋਂ ਦੀ ਇੱਕ ਮਨਿਆਦ ਪੂਰੀ ਹੋ ਜਾਂਦੀ ਆ ਕੁਛ ਕੁ ਘੰਟਿਆਂ ਬਾਅਦ, ਜਦੋਂ ਵੀਰੇ ਨੂੰ ਲੱਗਦਾ ਕਿ ਉਹ ਚੀਜ਼ ਦੇਣ ਵਾਲੀ ਨਹੀਂ ਰਹਿੰਦੀ। ਸੋ ਵਧੀਆ ਗੱਲ ਆ, ਚੰਗੀ ਗੱਲ ਆ। ਆਪਣੇ ਕੋਲ ਤੁਸੀਂ ਦੇਖ ਸਕਦੇ ਹੋ ਇੱਥੇ ਕੜਾਹੀਆਂ ਨੇ, ਇਹ ਛੋਟੀਆਂ ਛੋਟੀਆਂ ਕੜਾਹੀਆਂ ਨੇ, ਠੀਕ ਹੈ। ਪਰ ਇਹਦਾ ਇੰਨਾ ਕੁ ਫਾਇਦਾ ਮੈਨੂੰ ਕਿ ਮੈਂ ਗ੍ਰੇਵੀ ਕਸਟਮਰ ਨੂੰ ਕੋਈ ਵੀ ਸੌਸ ਬਣਾ ਕੇ ਦੇਣੀ, ਬਟਰ ਚਿਕਨ ਬਣਾ ਕੇ ਦੇਣਾ, ਜਾਂ ਮੱਖਣੀ ਕੜਾਹੀ ਬਣਾ ਕੇ ਦੇਣੀ ਹੈ, ਪਨੀਰ ਕੜਾਹੀ ਬਣਾਉਣੀ ਆ, ਆਹ ਕੜਾਹੀ ਦੇ ਵਿੱਚ ਮੈਂ ਫਾਸਟ ਕੁਕਿੰਗ ਕਰਦਾ ਅਤੇ ਫਰੈਸ਼ ਗ੍ਰੇਵੀ ਬਣਦੀ ਹੈ। ਨਹੀਂ ਤੇ ਚੰਗੇ ਚੰਗੇ ਤਕੜੇ ਜਾਂ ਮਸਾਲੇ ਘੋਲ ਘੋਲ ਕੇ ਬਸ ਉਹ ਸਿਸਟਮ ਜਿਹਾ। ਤੁਹਾਨੂੰ ਇੱਕ ਕੈਨੇਡਾ ਦੇ ਹੋਰ ਰਿਐਲਿਟੀ ਦੱਸਦਾ, ਜਿੰਨੇ ਰੈਸਟੋਰੈਂਟ ਨੇ 95% ਫਰੋਜ਼ਨ ਬ੍ਰੈਡ ਸਰਵ ਕਰਦੇ ਆ। ਤੁਹਾਨੂੰ ਖਾਣ 'ਚ ਬਹੁਤ ਸਵਾਦ ਲੱਗਦੇ ਕਿਉਂਕਿ ਉਹਨਾਂ ਦੀ ਬੜੇ ਸੌਫਟ ਹੁੰਦੇ ਆ, ਮਾਈਕਰੋ ਕਰਕੇ ਜਾਂ ਅਵਨ 'ਚ ਪਾ ਕੇ ਸੌਫਟ ਕਰ ਦਿੰਦੇ ਆ, ਠੀਕ ਹੈ। ਬਟ ਆਪਣੇ ਕੋਲ ਸਪੈਸ਼ਲੀ ਆਪਾਂ ਆਪਣੇ ਕੋਲ ਹਿਊਜ ਤੰਦੂਰ ਆ 36x36 ਦਾ, ਇਹਦੇ ਵਿੱਚ ਆਪਾਂ ਫਰੈਸ਼ ਬ੍ਰੈਡ ਬਣਾਈਦਾ, ਠੀਕ ਹੈ। ਬ੍ਰੈਡ ਨੂੰ ਵੀ ਅਸੀਂ ਪ੍ਰੋਪਰਲੀ ਕੁੱਕ ਕਰੀਦਾ, ਪ੍ਰੋਪਰ ਟੈਂਪਰੇਚਰ ਦੇ ਉੱਤੇ, ਤੁਸੀਂ ਵੇਖ ਸਕਦੇ ਗੋਜ ਲੱਗੇ ਹੋਏ ਆ, ਮੇਰੀ ਟੀਮ ਇੱਥੇ ਹੈਗੀ ਟ੍ਰੇਨਡ ਹੈ ਪ੍ਰੋਪਰ। ਆਪਾਂ ਪ੍ਰੋਪਰਲੀ ਬ੍ਰੈਡ ਬਣਾ ਕੇ ਜਿਸ ਵੀ ਤਰ੍ਹਾਂ ਦੇ ਕਸਟਮਰ ਨੂੰ ਜੇ ਚਾਹੀਦਾ, ਮੈਂ ਦੋ ਸਟਾਈਲ ਦੇ ਬਣਾਉਣਾ, ਪਾਕਿਸਤਾਨੀ ਅਤੇ ਇੰਡੀਅਨ ਸਟਾਈਲ, ਪਤਲੇ ਵੀ ਅਤੇ ਮੋਟੇ ਬ੍ਰੈਡ ਵੀ ਬਣਾਈ ਦੀ ਆ। ਕਿਸੇ ਨੂੰ ਪਲੇਨ ਚਾਹੀਦਾ, ਗਾਰਲਿਕ ਚਾਹੀਦਾ, ਚੀਜ਼ ਚਾਹੀਦਾ, ਆਲੂ ਪੂਰੀ ਚਾਹੀਦਾ, ਜੋ ਵੀ ਸਟਫਿੰਗ, ਜਿਸ ਤਰ੍ਹਾਂ ਦਾ ਵੀ ਬ੍ਰੈਡ ਹੈ, ਆਪਾਂ ਫਰੈਸ਼ ਬ੍ਰੈਡ ਬਣਾ ਕੇ ਸਰਵ ਕਰੀਦਾ। ਸੋ ਆਹੀ ਚੀਜ਼ਾਂ ਹੈ ਨਾ ਆਪਾਂ ਨੂੰ ਨਹੀਂ ਸੀ ਪਤਾ, ਹੈ ਨਾ। ਸੋ ਆਈ ਥਿੰਕ ਮੈਨੂੰ ਲੱਗਦਾ 90-95% ਲੋਕ ਆ ਨਾ ਜਿਹਨਾਂ ਨੂੰ ਇਹ ਚੀਜ਼ਾਂ, ਮਤਲਬ ਕਿ ਸਿਰਫ 5% ਲੋਕ ਜਿਹਨਾਂ ਨੂੰ ਪਤਾ ਹੋਣਗੀਆਂ, ਨਹੀਂ ਤਾਂ ਬਾਕੀਆਂ ਨੂੰ ਨਹੀਂ ਪਤਾ, ਹੈ ਨਾ। ਸੋ ਬਾਕੀ ਜਿਹੜੀ ਮੈਂ ਨਵਦੀਪ ਨੂੰ ਵੀ ਅੱਗੇ ਆ ਕੇ ਕਹਿੰਦਾ ਹੁੰਦਾ ਸਾਂ ਕਿ ਸੋਚ ਲਈ ਤਾਂ ਬਾਹਰ ਜ਼ਿੰਦਗੀ ਵਧੀਆ, ਮੈਂ ਸਵਾਹ ਵਧੀਆ ਜਿੱਥੇ ਖਾਣ ਨੂੰ ਚਾਹੀਦਾ ਨਹੀਂ ਮਿਲਦਾ, ਹੈ ਨਾ, ਸਾਰਾ ਫਰੂਟ ਜੋ ਵੀ ਆ ਫਰੋਜ਼ਨ ਕਰ ਕਰਕੇ ਦੇਈ ਜਾਓ ਦੇਈ ਜਾਓ। ਸੋ ਮੈਂ ਕਿਹਾ ਕੀ ਵਧੀਆ ਇੱਥੇ, ਹੈ ਨਾ। ਸੋ ਉਹੀ ਚੀਜ਼ਾਂ ਜਿੱਦਾਂ ਵੀਰੇ ਨੇ ਸਾਰਾ ਕੰਸੈਪਟ ਆਪਾਂ ਨੂੰ ਸਾਰੀ ਚੀਜ਼ ਸਮਝਾਈ ਆ। ਸੋ ਬਾਕੀ ਵੀਰੇ ਗੱਲ ਇਹ ਵੀ ਹੁੰਦੀ ਹੈ ਜਿੱਦਾਂ ਤੁਸੀਂ ਕਿਹਾ, ਹੈ ਨਾ, ਕਿ ਪ੍ਰਾਈ ਬੰਦਾ ਥੋੜ੍ਹਾ ਜਿਹਾ ਮਹਿੰਗਾ ਵੀ ਖਾ ਲੈਂਦਾ ਬਟ ਬੈਟਰ ਖਾ ਲਏ ਤਾਂ ਵਧੀਆ ਰਹਿੰਦਾ ਲੌਂਗ ਟਾਈਮ ਲਈ, ਹੈ ਨਾ। ਸੋ ਇਹ ਚੀਜ਼ਾਂ ਹੁਣ ਨਹੀਂ ਪਤਾ ਲੱਗਦੇ ਵੀ, ਕੱਲ੍ਹ ਨੂੰ ਜਦੋਂ ਸਾਡੇ ਵਰਗੇ ਥੋੜ੍ਹੇ ਹੋਰ 10 ਸਾਲਾਂ ਬਾਅਦ ਆਪਣੇ ਵਰਗੇ ਅੱਗੇ ਜਾ ਕੇ ਪਤਾ ਲੱਗੂਗਾ ਇਹ ਚੀਜ਼ਾਂ ਆਪਣੇ ਕਿ ਕਿੱਥੇ ਕੀ ਕਰਦੇ ਕੀ ਨਹੀਂ ਕਰਦੇ। ਸੋ ਵੈਸੇ ਵੀ ਆਪਾਂ ਕੈਨੇਡਾ ਦੇ ਵਿੱਚ ਹੁਣ ਤਾਂ ਦੂਜੇ ਦਿਨ ਸੁਣਦੇ ਹੀ ਰਹਿੰਦੇ, ਆਹ ਮੁੰਡੇ ਨੂੰ ਹਾਰਟ ਅਟੈਕ ਆ ਗਿਆ ਜੀ, ਇਹਨੂੰ ਆ ਗਿਆ, ਉਹ ਇਹਨਾਂ ਚੀਜ਼ਾਂ ਕਰਕੇ ਹੀ ਆ ਵੀਰੇ, ਜਦੋਂ ਖਾਣ ਪੀਣ ਨਹੀਂ ਆਪਣਾ ਸਹੀ ਜਾਂ ਕੁਛ ਵੀ। ਸੋ ਇੱਥੇ ਮੇਨ ਗੱਲ ਕੀ ਹੁੰਦੀ ਆ, ਬੰਦਾ ਸ਼ਿਫਟਾਂ 'ਤੇ ਜਾਂਦਾ, ਥੱਕਿਆ ਹੁੰਦਾ ਕਿ ਬਾਹਰੋਂ ਖਾਓ, ਘਰੇ ਰੋਟੀ ਬਣਾਉਣ ਦਾ ਟਾਈਮ ਨਹੀਂ ਹੁੰਦਾ। ਸੋ ਮੇਨ ਇੱਥੇ ਚੀਜ਼ ਇਹ ਚੱਲਦੀ ਆ, ਤਾਂ ਬਾਹਰੋਂ ਉਹੀ ਫਰੋਜ਼ਨ ਫੂਡ ਸਭ ਕੁਛ, ਹਾਂ, ਵਿੱਚ ਇਹ ਵੀ ਆਉਂਦੀ ਆ। ਮੈਂ ਹਫਤੇ ਦੇ 5 ਦਿਨ ਬਾਅਦ 5 ਦਿਨ ਬਾਹਰ ਦਾ ਹੁੰਦਾ ਆ ਸਾਡਾ, ਮੈਨੂੰ ਬਥੇਰਾ ਰੌਲਾ ਪਾਉਂਦਾ ਆ, ਬਟ ਬਾਹਰ ਖਾਣਾ ਗਲਤ ਨਹੀਂ ਆ, ਬਟ ਸਹੀ ਚੀਜ਼ ਰਿਲਾਇਬਲ ਕਹਿ ਲਓ। ਅੱਛਾ, ਇਹ ਤੋਂ ਮੈਨੂੰ ਯਾਦ ਆਇਆ, ਇੱਥੇ ਸਾਰੇ ਤਾਂ ਆਪਣੇ ਪੰਜਾਬੀ ਆ ਗਏ ਆ, ਦੂਸਰੇ ਲੋਕ ਆ ਗਏ ਪੜ੍ਹਾਈ ਕੁਛ ਹੋਰ ਕੀਤੀ ਹੁੰਦੀ ਆ ਕੇ ਰੈਸਟੋਰੈਂਟ ਖੋਲ ਲੈਂਦੇ ਆ। ਹੁਣ ਮੈਂ ਇਸ ਫੀਲਡ ਦੇ ਵਿੱਚ 8 ਸਾਲ ਤੋਂ ਹਾਂ। ਸੋ ਵੀਰੇ ਦੀ ਸਟੱਡੀ ਵੀ ਇਸੇ ਨਾਲ ਰਿਲੇਟਡ ਆ, ਇੰਡੀਆ ਤੋਂ ਵੀ, ਕੈਨੇਡਾ ਤੋਂ ਵੀ, ਹਰ ਇੱਕ ਥਾਂ ਤੇ। ਸੋ ਇਹ ਚੀਜ਼ ਹੈ ਨਾ ਕਿ ਮਤਲਬ ਕਿ ਨੌਲੇਜ ਨਾਲ ਜ਼ਿਆਦਾ ਨੌਲੇਜ ਆ ਵੀਰੇ ਨੂੰ, ਹੈ ਨਾ, ਕਿ ਇੰਨੇ ਸਾਲ ਹੋ ਗਏ ਇਸ ਚੀਜ਼ 'ਤੇ ਸਟੱਡੀ ਕਰਦੇ ਨੂੰ, ਇਸ ਚੀਜ਼ ਦਾ ਐਕਸਪੀਰੀਅੰਸ ਆ ਸਾਰਾ ਕੁਛ। ਸੋ ਬਾਕੀ ਇਹ ਗੱਲ ਵੀਰੇ ਤੁਹਾਡੀ ਸਹੀ ਹੈ, ਤਾਂ ਬਰੈਂਪਟਨ ਸਾਰਾ ਪੰਜਾਬੀਆਂ ਨੇ, ਹੈ ਨਾ। ਸੋ ਮੁੱਕਦੀ ਗੱਲ ਭਲਾ, ਇੱਥੇ 0% ਅਨਪੜ੍ਹ ਜਮਾਂ ਬੰਦਾ ਵੀ ਆ ਜਾਣਾ, ਤਾਂ ਉਹ ਇਹਨੂੰ ਇੱਥੇ ਇੰਗਲਿਸ਼ ਦੀ ਲੋੜ ਨਹੀਂ ਆ ਨਾ ਬਰੈਂਪਟਨ ਦੇ ਵਿੱਚ, ਖਾਸ ਕਰਕੇ ਕੈਨੇਡਾ ਦੇ ਵਿੱਚ, ਕਿ ਇੰਨੇ ਲੋਕ ਆ ਚੁੱਕੇ ਨੇ। ਸੋ ਉਹੀ ਚੀਜ਼ ਵੀਰੇ ਨੇ ਵੀ ਦੱਸੀ ਆ ਕਿ ਜਿਨ੍ਹਾਂ ਨੂੰ ਕੁਛ ਨਹੀਂ ਪਤਾ ਹੁੰਦਾ ਆ ਕੇ ਇੱਥੇ। ਸੋ ਇਹ ਗੱਲ ਇਹਦੇ 'ਤੇ ਵੀ ਢੁਕਦੀ ਆ, ਲਾਈਕ ਇਹਨੇ ਵੀ ਰੈਸਟੋਰੈਂਟ 'ਚ ਕੰਮ ਕੀਤਾ ਆ, ਹੈ ਨਾ। ਸੋ ਇਹਨੂੰ ਕੱਖ ਨਹੀਂ ਪਤਾ, ਸਟੱਡੀ ਵੇਂਦੀ ਆ, ਅਲੱਗ ਕੋਈ ਐਕਸਪੀਰੀਅੰਸ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਬਟ ਫਿਰ ਵੀ ਰੈਸਟੋਰੈਂਟ 'ਚ ਕੰਮ ਕੀਤਾ ਹੈ। ਸੋ ਚਲੋ ਆਪਣੇ ਮਜਬੂਰੀ, ਹੈ ਨਾ, ਕਰਨਾ ਪੈਂਦਾ ਹੈ, ਕੀ ਕਰ ਸਕਦੇ ਹਾਂ। ਸੋ ਬਾਕੀ ਵੀਰੇ ਨੇ ਤੁਹਾਨੂੰ ਸਾਰਾ ਚੰਗੀ ਤਰ੍ਹਾਂ ਸਮਝਾ ਹੀ ਦਿੱਤਾ ਹੈ। ਆਇਆ ਵੀਰੇ ਦੀ ਕਿਚਨ ਦਾ ਨਾਮ, ਹੈ ਨਾ। ਸੋ ਵੀਰੇ ਇੱਥੇ ਸਾਰੇ ਔਨਲਾਈਨ ਔਡਰ ਹੀ ਜਾਂਦੇ ਆ ਨਾ ਤੁਹਾਡੇ ਕੋਲੋਂ? ਸੋ ਇੱਕ ਵਾਰੀ ਪਹਿਲਾਂ ਨਾ ਮੈਨੂੰ ਇਹ ਵੀ ਸਿਸਟਮ ਜਿਹਾ ਸਮਝਾਓ ਕਿ ਤੁਹਾਡੇ ਕੋਲ ਔਡਰ ਕਰਨ ਦਾ ਜਾਂ ਕੀ ਹਿਸਾਬ ਕਿਤਾਬ ਸਿਸਟਮ ਹੈਗਾ ਸਾਰਾ, ਮਤਲਬ ਇਸ ਟਾਈਮ ਆਪਾਂ ਅੰਦਰ ਜਾ ਕੇ ਮੜੀ ਜੀ ਗੱਲ ਕਰ ਲਈਏ। ਹੁਣ ਵਾਸਤੇ ਆਪਾਂ ਨੇ ਸਟਾਰਟਿੰਗ ਹੈ ਆਪਣੀ, ਹੈ ਨਾ ਜੀ, ਹਾਂਜੀ। ਅਤੇ ਵਿੰਟਰਸ ਦੇ ਵਿੱਚ ਕੀ ਹੈ ਕਿ ਡਾਈਨ ਇਨ ਬਿਜ਼ਨਸ ਘੱਟ ਜਾਂਦਾ, ਡਾਈਨ ਇਨ 'ਤੇ ਆਪਾਂ ਨੂੰ ਫਿਰ ਲਾਸ ਪੈਂਦਾ, ਇਫੈਕਟ ਪੈਂਦਾ ਆਪਣੇ ਬਿਜ਼ਨਸ, ਇਸ ਕਰਕੇ ਆਪਾਂ ਸਿਰਫ ਔਨਲਾਈਨ ਸਿਸਟਮ ਰੱਖਿਆ ਹੋਇਆ। ਊਬਰ ਹੋ ਗਈ,
ਡੋਰ ਡੈਸ਼ ਹੋ ਗਈ ਸਕਿੱਪ ਹੋ ਗਈ ਜਾਂ ਤੁਸੀਂ ਮੈਨੂੰ ਡਾਇਰੈਕਟ ਕਾਲ ਕਰ ਸਕਦੇ ਹੋ ਆਰਡਰ ਵਾਸਤੇ ਜੇ ਮੇਰੇ ਰੇਡੀਅਸ ਦੇ ਵਿੱਚ ਆਉਂਦਾ ਹੈ ਇੱਥੋਂ ਦੇ ਨੇੜੇ ਤੇੜੇ ਦੇ ਅਸੀਂ ਤੁਹਾਡੇ ਕੋਲ ਡਿਲੀਵਰ ਕਰ ਸਕਦੇ ਹਾਂ ਓਕੇ ਠੀਕ ਆ ਤੇ ਨੰਬਰ ਵਗੈਰਾ ਹੋਊਗਾ ਵੀਰੇ ਤੁਹਾਡਾ ਹਾਂ ਸੋ ਨੰਬਰ ਮੈਂ ਮੈਂਸ਼ਨ ਕਰ ਦੂੰਗਾ ਇੱਥੇ ਸਕਰੀਨ ਤੇ ਪਾਰਟੀਸ ਹੋ ਗਈਆਂ ਜਾਂ ਕੇਟਰਿੰਗ ਇਵੈਂਟਸ ਹੋ ਗਏ ਕੋਈ 100 ਬੰਦੇ ਦਾ 500 ਦਾ 1000 ਦਾ ਉਹ ਆਪਾਂ ਕੇਟਰਿੰਗ ਇਵੈਂਟਸ ਤੱਕ ਲੈਂਦੇ ਆ ਓਕੇ ਠੀਕ ਆ ਵੀਰੇ ਠੀਕ ਆ ਸਮਝ ਗਿਆ ਸੋ ਆਇਆ ਨਾਮ ਹੈ ਨਾ ਕੇਸਰੀਆ ਸੋ ਪਹਿਲਾਂ ਤਾਂ ਇਹਨੂੰ ਚੰਗੀ ਤਰ੍ਹਾਂ ਦਿਮਾਗ ਦੇ ਵਿੱਚ ਬਿਠਾ ਲਓ ਕਿਸੇ ਨੂੰ ਵੀ ਕਦੇ ਵੀ ਆਪਣੀ ਕਿਸੇ 'ਚ ਆ ਜਾਏ ਕਿਸੇ ਨੂੰ ਡਾਊਟ ਹੋਵੇ ਕਿ ਫੂਡ ਫਰੈਸ਼ ਨਹੀਂ ਹੈਗਾ ਤੁਹਾਨੂੰ ਲਾਈਵ ਅਸੀਂ ਟਰਾਇਲ ਦੇ ਸਕਦੇ ਸਹੀ ਗੱਲ ਆ ਸਰ ਜਿੱਦਾਂ ਹੁਣ ਵੀਰਾ ਸਾਡੇ ਲਈ ਤਿਆਰ ਕਰਨ ਲੱਗਾ ਫਰੈਸ਼ ਕਰਨ ਲੱਗਾ ਹੈ ਨਾ ਜਮਾਂ ਅਤੇ ਨਵਦੀਪ ਵੀ ਟਰਾਈ ਕਰਨ ਲੱਗੀ ਆ ਨਾਲ ਨਾਲ ਤੇ ਦੇਖੋ ਪ੍ਰੋਪਰ ਤਰੀਕੇ ਨਾਲ ਨਾ ਵੀ ਰੇਡੀ ਗਲਬਸ ਵਗੈਰਾ ਪਾ ਕੇ ਸਭ ਕੁਝ ਹੱਥ ਤੇ ਨਾ ਮਰਾਇਓ ਸੀ ਨਾ ਧਿਆਨ ਨਾਲ ਬਹੁਤ ਦੀਪ ਟਰਾਈ ਕਰ ਲਈ ਚਲੋ ਸਾਡੇ ਕਸਟਮਰਸ ਦੀ ਹੈਲਪ ਤੁਹਾਡੇ ਹੱਥ ਵਿੱਚ ਹੈ ਹੁਣ ਠੀਕ ਹੈ ਸਹੀ ਗੱਲ ਪਿੱਛੇ ਕਰ ਲਓ ਕੀਤਾ ਬਸ ਦਬ ਆ ਚੀਜ਼ ਨੂੰ ਆਪਾਂ ਕਨੂਨ ਦੇ ਵਿੱਚ ਰੱਖ ਲੈਣਾ ਲੈ ਜਾ ਮਤਲਬ ਕਿ ਉੱਪਰ ਥੱਲੇ ਨੂੰ ਵਿੱਚ ਵੜ ਥੱਲੇ ਪੂਰਾ ਵਿੱਚ ਹਾਂ ਦੇਖਦੇ ਨਹੀਂ ਨਹੀਂ ਦੇਖਦੇ ਸੈਨ ਲੈ ਜੋ ਲੈ ਜੋ ਬਸ ਇੱਕ ਰੰਗ ਦੋ ਤੇ ਫੋਨ ਨੂੰ ਬੰਦ ਕਰ ਦੋ ਬਸ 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 ਠੀਕ ਹੈ ਟੈਂਪਰੇਚਰ ਆਪਾਂ ਸਭ ਸੈਟ ਕਰ ਬਸ ਤਾਜ਼ਾ ਜਮਾ ਹੈ ਨਾ ਜਮਾ ਫਰੈਸ਼ ਕੰਮ ਬਿਲਕੁਲ ਬਿਲਕੁਲ ਆਲਾ ਗਲਵ ਚੇਂਜ ਕਰ ਲਓ ਸੋ ਵੀਰਾ ਅੱਗੇ ਵੀ ਸਾਰਾ ਕੁਛ ਸਾਨੂੰ ਸਮਝਾਉਣ ਡਿਆ ਸੀ ਕਿ ਕਿੱਦਾਂ ਸਭ ਕੁਛ ਇੰਡੀਆ ਤੋਂ ਆਉਣਾ ਕਿ ਪੈਕਟਾਂ ਦੇ ਵਿੱਚ ਆਲਮੋਸਟ ਇੰਪੋਰਟ ਹੁੰਦਾ ਬਸ ਜਿਹੜੀਆਂ ਗ੍ਰੇਵੀਆਂ ਵਾ ਬੜੇ ਚਾਵਾਂ ਨਾਲ ਖਾਂਦੇ ਹਾਂ ਸਿਰਫ ਪੈਕਟਾਂ 'ਚ ਮਸਾਲੇ ਜਿਹੇ ਆਉਂਦੇ ਉਹਨਾਂ ਨੂੰ ਘੋਲੋ ਅਤੇ ਬਸ ਗੱਲ ਖਤਮ ਪਾ ਲਓ ਸਬਜ਼ੀ ਜਿਹੜੀ ਆ ਕਹਿੰਦੀ ਰਹਿੰਦੀ ਹੈ ਕਿ ਮੈਨੂੰ ਬਣਾਉਣੀ ਕਿਉਂ ਨਹੀਂ ਆਉਂਦੀ ਚਲੋ ਅੱਜ ਖੁਦ ਬਣਾਉਣਗੇ ਤਾਂ ਪਤਾ ਲੱਗੂਗਾ ਫਰੈਸ਼ ਫੂਡ ਲੋ ਫਲੇਮ ਤੇ ਕੁਛ ਕਰਾਂਗੇ ਪਨੀਰ ਵੀ ਠੀਕ ਹੈ ਆਪਣੇ ਕਬਾਬ ਖੜੀ ਹੋ ਜਾਣਗੇ ਫਰੈਸ਼ ਕਬਾਬ ਮੈਂ ਸ਼ੈਫ ਬਣ ਗਈ ਹਾਂ ਜੇ ਨਕਲੀ ਆ ਨਹੀਂ ਹਾਇਰ ਕਰ ਲਈ ਹੁਣ ਇੱਕ ਹੋਰ ਚੀਜ਼ ਕੀ ਬਣਾਉਣ ਲੱਗੇ ਹਾਂ ਵੀਰੇ ਹੁਣ ਆਪਾਂ ਬਣਾਉਣ ਲੱਗੇ ਹਾਂ ਸ਼ੈਫ ਸਪੈਸ਼ਲਟੀ ਜਿਹੜੀ ਮੱਖਣੀ ਕੜਾਈ ਹੈ ਓਕੇ ਮੇਰੀ 8 ਸਾਲ ਦੇ ਐਕਸਪੀਰੀਅੰਸ ਦੇ ਵਿੱਚ ਮੈਂ ਇੱਕ ਡਿਸ਼ ਇਨਵੈਂਟ ਕੀਤੀ ਸੀ ਅਤੇ ਉਹ ਸਾਡੇ ਮੈਨਿਊ ਦੇ ਵਿੱਚ ਹੈ ਅਤੇ ਬੈਸਟ ਸੈਲਰ ਡਿਸ਼ ਹੈ ਓਕੇ ਠੀਕ ਆ ਵੀਰੇ ਹੁਣੀ ਸਾਰੇ ਮਸਾਲੇ ਵੀ ਹੈ ਨਾ ਖੁਦ ਜਿੱਦਾਂ ਦੇਖੋ ਸਾਰਾ ਸਮਾਨ ਹੈ ਨਾ ਵੀਰੇ ਮੈਂ ਲੈ ਕੇ ਰੱਖਿਆ ਹੋਇਆ ਕੋਈ ਇਹ ਵੀ ਨਹੀਂ ਪੈਕਟਾਂ ਵਾਲੇ ਜਿੱਦਾਂ ਐਮ ਡੀ ਐਚ ਦੇ ਮੰਨ ਗਏ ਜਿੱਦਾਂ ਆਪਾਂ ਹੈ ਨਾ ਇੰਡੀਆ ਚੱਲਦਾ ਕਿ ਐਮ ਡੀ ਐਚ ਦੇ ਨਿੱਕੇ ਨਿੱਕੇ ਡੱਬੀਆਂ 'ਚ ਪੈਕ ਹੁੰਦੇ ਸੋ ਵੀਰੇ ਹੁਣੀ ਸਾਰੇ ਹੱਥ ਦੇ ਨਾਲ ਆਪਦੇ ਖੁਦ ਤਿਆਰ ਕਰਦੇ ਨੇ ਸੋ ਮੇਨ ਹੈ ਨਾ ਵੀਰੇ ਦਾ ਕੰਸੈਪਟ ਇਹ ਹੈ ਕਿ ਸਭ ਕੁਛ ਤਾਜ਼ਾ ਫਰੈਸ਼ ਹੋਵੇ ਇੱਥੇ
ਸਟਾਰਟ ਕੀਤਾ ਸੀਗਾ ਗ੍ਰੇਵੀ ਨੂੰ ਆਪਾਂ ਰਾਈਟ ਬਿਲਕੁਲ ਤੇ ਟਾਈਮ ਲੱਗਿਆ ਪਰ ਮੈਂ ਕਸਟਮਰ ਨੂੰ ਕੁਆਲਿਟੀ ਦੇਣਾ ਅੱਧਾ ਘੰਟਾ ਹੋ ਗਿਆ ਮੈਂ ਲੱਗਦਾ ਵੀਡੀਓ ਨੂੰ ਇਹ ਸਟਾਰਟ ਕੀਤੇ ਨੂੰ ਉਹੀ ਵੀਰਾ ਜਿੱਦਾਂ ਨਾ ਸਭ ਕੁਛ ਹੈ ਨਾ ਦੇਖੋ ਉਹੀ ਫਲੇਵਰ ਆ ਗਿਆ ਸਭ ਕੁਛ ਵੀਰਾ ਉਹੀ ਚੀਜ਼ ਕਹਿਣ ਡਿਆ ਸੀ ਕਹਿੰਦਾ ਜੇ ਸਾਡੇ ਕੋਲ ਕਸਟਮਰ ਔਡਰ ਕਰਦਾ ਤਾਂ ਉਹਨੂੰ ਕਹਿ ਦੇ ਪਹਿਲਾਂ ਹੀ ਦੱਸ ਦੀਦਾ ਕਿ ਜੇ ਸਾਡੇ ਤੋਂ ਚੰਗੀ ਚੀਜ਼ ਲੈਣੀ ਆ ਤਾਂ ਤੁਹਾਨੂੰ ਵੇਟ ਕਰੋ ਨਹੀਂ ਤਾਂ ਔਡਰ ਕੈਂਸਲ ਆ ਕਿ ਨਹੀਂ ਤਾਂ ਨਹੀਂ ਹੋ ਸਕਦਾ ਕਿਉਂਕਿ ਵੀਰੇ ਕਹਿੰਦਾ ਕਿ ਮੇਰਾ ਮੋਟਿਵ ਇਹ ਹੈ ਕਿ ਕਸਟਮਰ ਨੂੰ ਚੰਗੀ ਚੀਜ਼ ਦਿੱਤੀ ਜਾਵੇ ਮਾੜੀ ਨਹੀਂ ਚੁਣ ਚੁਣ ਮਸਾਲਾ ਇਹਨੂੰ ਨਾਮ ਵੀ ਮੈਂ ਹੀ ਦਿੱਤਾ ਕਿਉਂਕਿ ਕਿਉਂਕਿ ਜਿਹੜਾ ਕੋਈ ਵੀ ਆਉਂਦਾ ਪੁੱਛਦਾ ਇਹਨੂੰ ਚੁਣ ਚੁਣ ਕਿਉਂ ਕਹਿੰਦੇ ਆ ਤੇ ਫਿਰ ਕੋਨਸੈਪਟ ਇਹ ਸੀ ਕਿ ਇਹਨੂੰ ਮੈਂ ਚੁਣ ਚੁਣ ਕੇ ਬਣਾਉਣਾ ਓਕੇ ਚੁਣ ਚੁਣ ਕੇ 36 ਸਪਾਈਸਿਸ ਲਈਦੀਆਂ ਆਪਾਂ 36 ਸਪਾਈਸਿਸ ਦਾ ਬਲੈਂਡ ਬਣਾਈ ਦਾ ਅਤੇ ਉਹਦੇ ਤੋਂ ਆਪਾਂ ਮਸਾਲਾ ਪਾਈ ਕਿਸੇ ਵੀ ਡਿਸ਼ 'ਚ ਹਲਕੀ ਜਿਹੀ ਚੁੰਡੀ ਪਾ ਦਿਉ ਤਾਂ ਫਲੇਵਰ ਹੀ ਚੇਂਜ ਕਰ ਦਿੰਦੀ ਹੈ ਠੀਕ ਹੈ ਠੀਕ ਹੈ ਨਾਮ ਦਾ ਕੋਨਸੈਪਟ ਬੜਾ ਸਹੀ ਆ ਨਾ ਚੁਣ ਚੁਣ ਆਪਣੇ ਤੰਦੂਰੀ ਚਿਕਨ ਦੇ ਜਿਹੜੇ ਕਬਾਬ ਨੇ ਕਬਾਬ ਵੀ ਰੈਡੀ ਹੋ ਗਏ ਤੁਸੀਂ ਦੇਖ ਸਕਦੇ ਆ ਸ਼ੈਫ ਨੂੰ ਕੀ ਕਹਿੰਦਾ ਇੰਡੀਆ ਇੱਧਰ ਆ ਵੀ ਰੈਡੀ ਹੋ ਚੁੱਕੇ ਨੇ ਸੋ ਵੀਰਾ ਨਾ ਜਿਸ ਹਿਸਾਬ ਨਾਲ ਔਡਰ ਆਉਂਦੇ ਉਸ ਹਿਸਾਬ ਨਾਲ ਇੰਨਾ ਥੋੜ੍ਹਾ ਥੋੜ੍ਹਾ ਹਿਸਾਬ ਕਿਤਾਬ ਨਾਲ ਆਪਦਾ ਔਡਰ ਬਣਾ ਬਣਾ ਕੇ ਰੱਖਦੇ ਨੇ ਤਾਂ ਕਿ ਫਿਰ ਉਹ ਵੀ ਮੁੱਕਦੀ ਗੱਲ ਕਿ ਫਰੈਸ਼ ਹੀ ਜਾਵੇ ਕਿ ਵਧੀਆ ਜਾਵੇ ਕਸਟਮਰ ਦੀ ਚੀਜ਼ ਬਾਹਰਲੀਆਂ ਗਰੀਵੀਆਂ ਨੂੰ ਹਨਾ ਆਉਂਦੀ ਹੁੰਦੀਆਂ ਬੜੀ ਸਿਰ ਹੁਣ ਇਹ ਦੱਸ ਇਹ ਵੀ ਵੀਰੇ ਦੀ ਖੁਦ ਹੀ ਡਿਸ਼ ਤਿਆਰ ਕੀਤੀ ਹੋਈ ਆ ਇਹਦਾ ਵੀ ਨਾਮ ਵੀਰੇ ਨੇ ਉਸ ਹਿਸਾਬ ਨਾਲ ਰੱਖਤਾ ਕਿੱਦਾਂ ਵੀਰੇ ਕੜਾਹੀ ਮੱਕੀ ਸੀ ਮੇਰੇ ਮੱਖਣੀ ਦੀ ਸੌਸ ਬਣਾਈ ਸੀਗੀ ਕੜਾਹੀ 'ਚ ਬਣਾਈ ਸੀ ਠੀਕ ਆ ਦੋਵੇਂ ਕੰਬਾਈਨ ਕਰਦੇ ਤੇ ਮੱਖਣੀ ਕੜਾਹੀ ਬਣਾ ਮੱਖਣੀ ਕੜਾਹੀ ਬਣਾ ਕੇ ਫਿਰ ਦੇਖ ਸਕਦੇ ਲੁੱਕ ਜਿੰਨੀ ਲੁੱਕ ਸੋਹਣੀ ਆ ਉਹਨਾਂ ਸਵਾਦ ਵੀ ਬਹੁਤ ਸੋਹਣਾ ਦੇਖ ਕੇ ਨਾ ਮਨ ਭਰ ਜਾਂਦਾ ਇਹ ਚੀਜ਼ ਨੂੰ ਬਸ ਤੰਦੂਰ 'ਚ ਇਹਨੂੰ ਕੁਝ ਕਰੀਦਾ ਇੱਕ ਟੈਂਪਰੇਚਰ ਤੱਕ ਤਾਂ ਕਿ ਜੋ ਇਹਦਾ ਮੋਇਸਟਨੈਸ ਬਣੀ ਰਹੇ ਫਲੇਵਰ ਜਿਹੜੇ ਵਿੱਚ ਰਹਿਣ ਉੱਤੋਂ ਕਵਰ ਕਰ ਗਿਆ ਲਿਡ ਦੇ ਨਾਲ ਫਲੇਵਰ ਉਹਦੇ ਵਿੱਚ ਹੀ ਰਹਿੰਦੇ ਆ ਸੋ ਬੜੀਆਂ ਚੀਜ਼ਾਂ ਨੇ ਜਿਹੜੀਆਂ ਵੀਰੇ ਨੇ ਦੱਸੀਆਂ ਅਸੀਂ ਵੀਡੀਓ 'ਚ ਕੈਪਚਰ ਨਹੀਂ ਕਰ ਸਕਦੇ ਸਾਡਾ ਆਪਦਾ ਦਿਮਾਗ ਹਿੱਲ ਜਾਂਦਾ ਇਹ ਚੀਜ਼ਾਂ ਸੁਣ ਕੇ ਕਿ ਰੈਸਟੋਰੈਂਟ ਵਾਲੇ ਕੀ ਕੁਛ ਨਹੀਂ ਕਰਦੇ ਹੈ ਨਾ ਸੋ ਚਲੋ ਸੋ ਹੇਅਰ ਵੀ ਗੋ ਆਪਣੇ ਫਰੈਸ਼ਲੀ ਮੇਡ ਕਬਾਬਸ ਨੇ ਇੱਕ ਮਲਾਈ ਟਿੱਕਾ ਬਣਾਇਆ ਇੱਕ ਚਿਕਨ ਟਿੱਕਾ ਬਣਾਇਆ ਸਾਡੀ ਅੱਜ ਦੀ ਸਪੈਸ਼ਲ ਸ਼ੈੱਫ ਨੇ ਉਹਦਾ ਨਾਮ ਹੈ ਨਵਦੀਪ ਅਤੇ ਹੁਣ ਇਹ ਤੁਸੀਂ ਦੱਸਣਾ ਕਿਹੋ ਜਿਹੇ ਬਣੇ ਨੇ ਤੁਹਾਡੇ ਸਾਹਮਣੇ ਬਣੇ ਨੇ ਫਰੈਸ਼ ਬਣੇ ਨੇ ਇਹ 'ਚ ਉਹ ਕੋਈ ਹੈ ਨਹੀਂ ਗਾ ਕਿ ਸਾਡੇ ਕੋਲ ਆਓ ਖਾਓ ਹੀ ਖਾਓ ਬਣਾਏ ਆ ਸਪਾਈਸਿਸ ਜਾਂਦੀਆਂ ਸਾਡੀ ਔਥੈਂਟਿਕ ਸਪਾਈਸਿਸ ਨੇ ਵਿੱਚ ਜ਼ਰੂਰ ਟ੍ਰੈਡੀਸ਼ਨਲ ਨੇ ਹੈਂਡਮੇਡ ਨੇ ਸਪਾਈਸਿਸ ਮੋਸਟ ਇੰਪੋਰਟੈਂਟ ਅਸੀਂ ਕੋਈ ਫਰੋਜ਼ਨ ਪ੍ਰੋਡਕਟ ਨਹੀਂ ਯੂਜ਼ ਕੀਤਾ ਫਰੋਜ਼ਨ ਚਿਕਨ ਨਹੀਂ ਹੈ ਚਿਕਨ ਸੋਰਸ ਹੁੰਦਾ ਫਰੈਸ਼ ਆਉਂਦਾ ਯੂਜ਼ ਕਰੀਦਾ ਸਪਾਈਸਿਸ ਖੁਦ ਬਲੈਂਡ ਕਰੀਦੇ ਸਪਾਈਸਿਸ ਨੂੰ ਮਸਾਲਾ ਬਣਾਈਦਾ ਮੈਰੀਨੇਟ ਕਰੀਦਾ ਮੈਰੀਨੇਸ਼ਨ ਇੰਪੋਰਟੈਂਟ ਹੈ ਇਹਦੇ ਵਿੱਚ ਸਾਡੇ ਹਰ ਇੱਕ ਮੈਰੀਨੇਸ਼ਨ 24 ਘੰਟੇ ਵਾਸਤੇ ਚਿਕਨ ਦੇ ਲੱਗਦੇ 24 ਘੰਟਿਆਂ 'ਚ ਮੈਰੀਨੇਸ਼ਨ ਫਲੇਵਰ ਦਿੰਦੀ ਹੈ ਅਤੇ 24 ਘੰਟੇ ਬਾਅਦ ਤੰਦੂਰ 'ਚ ਬਣਾਏ ਤੰਦੂਰ ਆਪਦਾ ਕਮਾਲ ਆਪ ਹੀ ਕਰ ਦਿੰਦਾ ਸਹੀ ਤੁਸੀਂ ਕਹਿ ਕੇ ਦੱਸੋ ਸਹੀ ਹੈ ਸੋ ਮੈਂ ਮਿਰਚਾਂ ਘੱਟ ਹੀ ਖਾਂਦਾ ਇੱਥੇ ਬਈਆਂ ਚੀਜ਼ਾਂ ਖਾ ਖਾ ਫਰੈਸ਼ ਚੀਜ਼ ਦੇ ਸਵਾਦ ਹੀ ਭੁੱਲੇ ਵੇ ਇੰਨਾ ਜ਼ਿਆਦਾ ਬੇਆ ਹੁੰਦਾ ਠੀਕ
ਉਦਾਂ ਹੀ ਪਤਾ ਲੱਗਦਾ ਨਾ ਕਿ ਫਰੈਸ਼ ਚੀਜ਼ ਦਾ ਜਾਂ ਦੂਸਰੀ ਚੀਜ਼ ਦਾ ਹਨਾ ਕੁਝ ਵੀ ਖਾਂਦੇ ਹੋ ਤੇ ਮਸਾਲਿਆਂ ਦਾ ਸਵਾਦ ਹੁੰਦਾ ਸੀ ਬਿਲਕੁਲ ਸਿਰਫ ਤੇ ਸਿਰਫ ਮਸਾਲੇ ਹੁੰਦੇ ਜਿਨ੍ਹਾਂ ਦਾ ਆਪਾਂ ਟੇਸਟ ਕਰਦਾ ਜਿਹਦੇ ਕਰਕੇ ਮੈਂ ਕਹਿੰਦੀ ਵਾਹ ਬੜਾ ਵਧੀਆ ਰੈਸਟੋਰੈਂਟ बोल के नहीं दस सकते सो यह सिस्टम है क्योंकि बहुत ही घट घट की मैं कह लो कि ना दे बराबर ही इदा दीजा खाने मिल दया ने कैनेडा वर्गी है कंट्री खास करके पुराना बंदा पता लगू ज्यादा फूड इंडस्ट्री बड़ी डिफरेंट तो वाइड है ठीक है आप नहीं कह सकते कि वो कोशिश नहीं करते या तो उन्होंने कोई टैक्नीक्स नहीं है फूड को प्रॉपरली या मैनेज करने की राइट बट कैनेडा फूड की शॉर्टेज है वो करके फ्रोज करनी पैंती है बट मैं ना ये भी कहूँगा जरूरी नहीं कि तुम फ्रोजन प्रोडक्ट्स से ही रिलाय करना थोड़े को कैपेबिलिटी है टेस्ट है तुम कस्टमर फ्रैश फूड सर्व करो कस्टमर की हेल्थ में कदम भी रिस्क ना इसलिए हैप्पी नु भी हाथ धोने पैणगे ज्यादा निकल गया वीरे काम करा देने लगे जेड़ा मैं कदे नहीं करा सकी जिहड़ी दाल मखनी की रेसिपी है इतों की रेसिपी ताज फलक मैं पैलेस हैदराबाद मेरे उस्ताद जी ने सिखाई सी ये वीरा कहिंदा कि ये मेरा चैलेंज है कि जे तुहानूं इदां दे किते वी इत्थों छड्डो इंडिया दे विच वी इक जगह तों छड्ड के किसे होर जगह तों मिल जाए मेरे उस्ताद तों अलावा किसे होर कोलों मिल जाए ये तुहानूं दाल मखनी किते नहीं मिलदी कुछ होर भी मान के चलो कि आसे पास समान पिया करके चीजा शूट नहीं कीतियां
ਅਸੀਂ ਕਿਸੇ ਹੋਰ ਦੀ ਪ੍ਰਾਈਵੇਸੀ ਰਿਵੀਲ ਨਹੀਂ ਸੀ ਕਰਨਾ ਚਾਹੁੰਦੇ ਸੋ ਤਾਂ ਕਰਕੇ ਸੋ ਸਭ ਕੁਝ ਵੀਰ ਆਪਾਂ ਦਿਖਾ ਕੇ ਲਿਆਣਾ ਕਿਦਾਂ ਕੁਝ ਕੁ ਚੀਜ਼ਾਂ ਆਪਾਂ ਤੁਹਾਨੂੰ ਘਰ ਜਾ ਕੇ ਦੱਸਾਂਗੇ ਜਿਹੜੀਆਂ ਜ਼ਰੂਰੀ ਵੀ ਆ ਉਹ ਆਪਾਂ ਦਿਖਾ ਨਹੀਂ ਸੀ ਸਕਦੇ ਦੱਸਾਂਗੇ ਕਿਉਂ हरेक जिदा कोई भुर्जी वगैरा हरेक ਬਾਜ਼ਾਰ ਵਾਲੇ ਮਸਾਲੇ ਪਤਾ ਨਹੀਂ ਕਿੰਨੇ ਕੁ ਰੱਖੇ ਨੇ ਲਿਆ ਲਿਆ ਕੇ ਸਾਰਾ ਉਹ ਭਰਿਆ ਹੋਇਆ ਇਹਦੇ ਮਸਾਲੇ ਮੈਂ ਸਾਰੇ ਸੈੱਟ ਦਿੰਦੀ ਹੁੰਦੀ ਵਿੱਚ ਬਸ ਠੀਕ ਹੈ ਵੀਰ ਹਾਂਜੀ ਠੀਕ ਹੈ ਇਹਦੇ ਵਿੱਚ ਹਲਕਾ ਜਿਹਾ ਧਨੀਆ ਠੀਕ ਹੈ ਧਨੀਆ ਬਸ ਉਹਨੂੰ ਮਿਕਸ ਕਰ ਲਓ ਹਾਈ ਸਪੀਡ ਤੇ ਕਰ ਲਓ ਠੀਕ ਹੈ बीमार हो गई इंडिया तो टिकट करा के वापस इतना बहुत सारिया चीजा ने तुम जिम्मे दसिया है आप कंपेयर नहीं कर सकते बट जी आप चेंज लियानी चाहिए कर सकते बिलकुल ठीक है दाल टेस्ट कर मम्मी का स्वाद होंगे ना जो मिले ट्राई करके दे दो खास करके यही मेरी गल चलती रही है कि इतना एक तो वैसे जिंदगी भज दौड़ वाली उतो जो अपन फूड भी सही नहीं इतों का मिलता भला आप घरे भी कुक करिए मोस्टली चीजा तो फ्रोजन ही होके आंदियां ने बिलकुल है ना फूड भी नहीं मैं क्या अपनी डाइट भी नहीं सही है तो इतने आप सर्वाइव करांगे अज तो 10 या 20 साल बाद जो अपनी डाइट ही नहीं सही रहेगी तो आप जिम्मे बहुत वधिया गल दसी हुई है ना कि आप अपनी सेहत का ध्यान रखना चाहिए
ਮੇਰੇ ਦਿਮਾਗ ਦੇ ਵਿੱਚ ਕਾਫੀ ਟਾਈਮ ਤੋਂ ਗੱਲ ਚੱਲਦੀ ਸੀ ਕਿ ਮੈਂ ਨਾਲ ਹੀ ਨਾਲ ਇੰਪਲੀਮੈਂਟ ਵੀ ਕਰ ਰਿਹਾ ਜੇਕਰ ਕੋਈ ਸਟੂਡੈਂਟ ਹੈ ਠੀਕ ਹੈ ਉਹਨੂੰ ਫੂਡ ਚਾਹੀਦਾ ਆਪਾਂ ਉਹਨਾਂ ਨੂੰ ਵਧੀਆ ਡਿਸਕਾਊਂਟ ਦੇ ਕੇ ਕਹਿਣ ਦੀ ਗੱਲ ਨਹੀਂ ਵਧੀਆ ਡਿਸਕਾਊਂਟ ਨਾਲ ਜਦੋਂ ਦਾ ਕੋਈ ਪ੍ਰੋਫਿਟ ਨਹੀਂ ਰੱਖਾਂਗਾ ਉਹਨਾਂ ਨੂੰ ਵਧੀਆ ਡਾਈਟ ਮੈਂ ਪ੍ਰੋਵਾਈਡ ਕਰਾਵਾਂਗਾ ਇੱਥੋਂ ਆਪਣੇ ਕੋਲ ਆ ਕੇ ਫੂਡ ਲੈ ਸਕਦੇ ਓਕੇ ਬਿਲਕੁਲ ਅਤੇ ਵੀਰ ਇੱਕ ਵਾਰੀ ਐਡਰੈਸ ਮੈਂਸ਼ਨ ਕਰ ਦਿਓ ਜੀ ਆਪਣਾ ਰੈਸਟੋਰੈਂਟ ਦਾ ਨਾਮ ਹੈਗਾ ਕੇਸਰੀਆ ਇੰਡੀਅਨ ਕੁਜ਼ੀਨ ਇਹ 20 ਲੋਕਪੋਰਟ ਐਵੈਨਿਊ ਕੀਟੋਬਿਕੋ ਦੇ ਵਿੱਚ ਹੈ ਜੀ ਤੁਸੀਂ ਡਾਇਰੈਕਟਲੀ ਸਾਨੂੰ ਕਾਲ ਵੀ ਕਰ ਸਕਦੇ ਹਾਂ ਜਾਂ ਮੇਰੇ ਸਿਸਟਰ ਜਾਂ ਬ੍ਰਦਰ ਦੋਵਾਂ ਦੇ ਰਾਹੀਂ ਕਿਤੋਂ ਵੀ ਮੈਨੂੰ ਮੈਸੇਜ ਕਰਵਾ ਕੇ ਆਪਾਂ ਥੋੜਾ ਡਿਸਕਾਊਂਟ ਵੀ ਲੈ ਦਾਂਗੇ ਆਪਾਂ ਕੋਈ ਚੱਕਰ ਨਹੀਂ ਬਿਲਕੁਲ ਬਿਲਕੁਲ ਅਤੇ ਬਾਕੀ ਮੈਂ ਨੰਬਰ ਇੱਥੇ ਹੈ ਨਾ ਸਕਰੀਨ 'ਤੇ ਮੈਂਸ਼ਨ ਕਰ ਦਿੰਦਾ ਵੀਰੇ ਤੁਸੀਂ ਕਾਲ ਕਰਕੇ ਹੈ ਨਾ ਜੇ ਨੇੜੇ ਤੇੜੇ ਰਹਿੰਦੇ ਹਾਂ ਖੁਦ ਪਿੱਕ ਕਰ ਸਕਦੇ ਹਾਂ ਜਾਂ ਵੀਰਾ ਵੀ ਮਤਲਬ ਡਿਲੀਵਰੀ ਕਰ ਦਿੰਦੇ ਹੈ ਨਾ ਤੁਸੀਂ ਵੀਰੇ ਨੇੜੇ ਆ ਤਾਂ ਬਿਲਕੁਲ ਅਤੇ ਬਾਕੀ ਤੁਸੀਂ ਊਬਰ ਵਗੈਰਾ ਡੋਰ ਡੈਸ਼ ਇੱਦਾਂ ਦੀਆਂ ਥਾਵਾਂ ਤੋਂ ਹੈ ਨਾ ਸਰਚ ਕਰਕੇ ਤੁਸੀਂ ਉੱਥੋਂ ਤਾਂ ਆਰਡਰ ਕਾਰੀ ਕਰ ਸਕਦੇ ਹਾਂ ਸੋ ਮੇਰੇ ਅਕੋਰਡਿੰਗਲੀ ਬਹੁਤ ਵਧੀਆ ਚੀਜ਼ ਹੈ ਨਾ ਵੀਰੇ ਨੇ ਪਹਿਲਾਂ ਹੀ ਦੱਸਿਆ ਕਿ ਬਿਜ਼ਨਸ ਕਰਨਾ ਜ਼ਰੂਰ ਕਰਨਾ ਹੈ ਨਾ ਪੈਸੇ ਨਾਲ ਵੀ ਸਭ ਨੂੰ ਹੁੰਦਾ ਨਾ ਪੈਸੇ ਤੋਂ ਬਿਨਾਂ ਆਪਾਂ ਸਰਵਾਈਵ ਨਹੀਂ ਕਰ ਸਕਦੇ ਬਟ ਮੇਨ ਵੀਰੇ ਦੀ ਚੀਜ਼ ਕੀ ਹੈ ਹੈ ਨਾ ਕਿ ਘੱਟੋ ਘੱਟ ਚੀਜ਼ ਵਧੀਆ ਮਿਲੇ ਪਿਓਰ ਮਿਲੇ ਆਪਾਂ ਪੈਸਾ ਖਰਚ ਕੇ ਵੀ ਸੋ ਇਹ ਚੀਜ਼ ਮੈਨੂੰ ਵੀਰੇ ਦੀ ਸੱਚੀ ਮੁੱਚੀ ਬੜੀ ਵਧੀਆ ਲੱਗੀ ਆ ਸੋ ਵੈਸੇ ਵੀ ਇਹ ਇੱਦਾਂ ਦੀਆਂ ਚੀਜ਼ਾਂ ਨੂੰ ਆਪਾਂ ਨੂੰ ਸਪੋਰਟ ਕਰਨਾ ਚਾਹੀਦਾ ਹੈ ਜਿੰਨਾ ਜ਼ਿਆਦਾ ਹੋ ਸਕੇ ਆਪਣੇ ਕਰਕੇ ਵੀ ਅਤੇ ਕਿਸੇ ਹੋਰ ਕਰਕੇ ਵੀ ਥੈਂਕ ਯੂ ਓਕੇ ਇੱਥੇ ਆ ਕੇ ਥੋੜ੍ਹਾ ਜਿਹਾ ਚੇਂਜਸ ਕੀਤੀਆਂ ਸੀਗਾ ਰੈਸਪੀਸ ਦੇ ਵਿੱਚ ਤਾਂ ਕਿ ਜਿਵੇਂ ਨਾਨ ਜਦੋਂ ਬਣਾਈਦੇ ਆ ਆਪਾਂ ਹੈ ਨਾ ਅਤੇ ਨਾਨ ਕ੍ਰਿਸਪ ਹੋ ਕੇ ਪਾਪੜ ਬਣ ਕੇ ਚੀੜੇ ਹੋ ਜਾਂਦੇ ਘਰੇ ਜਾਂਦੇ ਜਾਂਦਿਆਂ ਨੂੰ ਕਿ ਕਿਸੇ ਵੀ ਰੈਸਟੋਰੈਂਟ ਦਾ ਨਾਨ ਟਰਾਈ ਕਰ ਲਓ ਮੈਂ ਲਿਖ ਕੇ ਦੇ ਦਿੰਦਾ ਇਹ ਗੱਲ ਤਾਂ ਤੁਹਾਡਾ ਨਾਨ ਚੀੜਾ ਜਾਂ ਪਾਪੜ ਬਣ ਹਾਂ ਜਦੋਂ ਆਰਡਰ ਕਰਦਾ ਆਰਡਰ ਘਰੇ ਆਉਣ ਤਿੱਕਰੀ ਹੋ ਜਾਂਦਾ ਹੈ ਠੀਕ ਹੈ ਆਪਣਾ ਜਿਹੜਾ ਨਾਨ ਹੈ ਇਹ ਵੀ ਮੈਂ ਸਾਇੰਟੀਫਿਕਲੀ ਰੈਸਪੀ ਥੋੜ੍ਹੀ ਜਿਹੀ ਆਲਟਰ ਕੀਤੀ ਸੀ ਕੈਨੇਡਾ ਦੇ ਇਨਵਾਇਰਮੈਂਟ ਅਤੇ ਵੈਦਰ ਦੇ ਅਕੋਰਡਿੰਗ ਠੀਕ ਹੈ ਇਹ ਜਿਵੇਂ ਇਹਦਾ ਟੈਕਸਚਰ ਹੈ ਇਹ ਐਵੇਂ ਹੀ ਸਵੇਰ ਤੱਕ ਰਹੂਗਾ ਥੋੜ੍ਹਾ ਜਿਹਾ ਤੁਹਾਨੂੰ ਗਰਮ ਕਰਨਾ ਪੈਣਾ ਦੈਟਸ ਫੈਕਟ ਫੋਰ ਸ਼ੋਰ ਬਟ ਇਹਦਾ ਟੈਕਸਚਰ ਨਹੀਂ ਖਰਾਬ ਹੋਊਗਾ ਬਾਕੀ ਇਹਦੀ ਲੁੱਕ ਵੀ ਡਿਫਰੈਂਟ ਹੈ ਲੁੱਕ ਦੇਖ ਕੇ ਤੁਸੀਂ ਇੱਕ ਵਾਰ ਦੇਖ ਗੁੱਡ ਗੁੱਡ ਸੋ ਚੀਜ਼ ਨੂੰ ਦੇਖ ਕੇ ਪਤਾ ਲੱਗ ਜਾਂਦਾ ਹੈ ਨਾ ਚੀਜ਼ ਦਾ ਤੁਹਾਨੂੰ ਇੱਕ ਨਾਨ ਹੈਰੀ ਤੋਂ ਲਗਵਾ ਕੇ ਵੀ ਦਿਖਾਉਣਾ ਹੈ ਕਿਵੇਂ ਆਪਾਂ ਫਰੈਸ਼ ਨਾਨ ਬਣਾਈਦਾ ਆਪਾਂ ਕੰਪਰੋਮਾਈਜ਼ ਵੀ ਨਹੀਂ ਕਰੀਦਾ ਪੇੜੇ ਦੇ ਉੱਤੇ ਐਡਾ ਕੁ ਪੇੜਾ ਲੋਕ ਦਿੰਦੇ ਆ 50 ਗ੍ਰਾਮ ਦਾ 100 ਗ੍ਰਾਮ ਦਾ ਬਣਾ 200 ਗ੍ਰਾਮ ਦਾ ਵਧੀਆ ਪੋਰਸ਼ਨ ਬਣਾਇਆ ਘੈਂਟ ਨਾਨ ਘੈਂਟ ਬਣਾਈਦਾ ਵੀ ਬੰਦੇ ਦਾ ਢਿੱਡ ਵੀ ਭਰੇ ਸਹੀ ਆ $10 ਦਾ ਠੀਕ ਆ $10 ਦੇ ਵਿੱਚ ਆਪਾਂ ਆਹ ਦੇ ਰਹੇ ਨਾਲ ਨਹੀਂ ਤੇ ਐਡਾ ਕੁ ਹੁੰਦਾ ਜਿਹਦੇ 'ਚ ਆਪਾਂ ਦਾਲ ਪਾਈ ਹੁੰਦੀ ਨਾ ਵੀ ਛੋਟਾ ਹੁੰਦਾ ਨਹੀਂ ਨਹੀਂ ਇਹ ਹਾਂ ਤੇ ਇੱਕ ਲੰਮਾ ਜਿਹਾ ਵਿੱਚ ਵੀ ਕਈ ਦਿੰਦੇ ਆ ਨਾ ਐਡਿਕ 'ਚ ਕੱਪ ਟਾਈਪ ਹੁੰਦਾ ਹੈ ਜਿਹੜਾ ਜਿਹਦੇ 'ਚ ਆਪਾਂ ਦਾਲ ਵੀ ਪਾਈ ਸੀ ਸਮਥਿੰਗ ਕੁਛ ਇੱਦਾਂ ਦਾ ਹੁੰਦਾ ਨਿੱਕਾ ਜਿਹਾ ਡੱਬੀ ਜੀ ਪਰ ਉਹ ਐਡਾ ਲੰਮਾ ਕਰਕੇ ਨਾ ਐਂ ਲੱਗਦਾ ਜ਼ਿਆਦਾ ਖਾਣਾ ਜ਼ਿਆਦਾ ਬਿਲਕੁਲ ਘੱਟ ਹੁੰਦਾ ਬਿਲਕੁਲ ਉਹੀ ਕਹਿੰਦੇ ਆ ਪਰ ਆਪਣੇ ਕੋਲੇ $10 ਦੇ ਵਿੱਚ ਆਹ ਬੋਲ ਹੈ ਖਾਣੇ ਦੇ ਮਾਮਲੇ ਦੇ ਵਿੱਚ ਟੂ ਬੀ ਵੈਰੀ ਓਨੈਸਟ ਮੈਂ ਆਪਣੇ ਐਥਿਕਸ ਨਾਲ ਕਦੇ ਵੀ ਖਰਾਬ ਨਹੀਂ ਕਰਾਂਗਾ ਐਥਿਕਸ ਨੂੰ ਰੱਖਦੇ ਹੋਏ ਮਾਈਂਡ ਦੇ ਵਿੱਚ ਤੁਹਾਨੂੰ ਵੀ ਮੈਂ ਸੇਮ ਖਾਣਾ ਖਵਾਊਂਗਾ ਕਸਟਮਰ ਨੂੰ ਵੀ ਸੇਮ ਖਾਣਾ ਖਵਾਊਂਗਾ ਤੇ ਖੁਦ ਵੀ ਸੇਮ ਖਾਊਂਗਾ ਸੋ ਵੀਰਾ ਹੈ ਨਾ ਪਹਿਲਾਂ ਰੈਸਟੋਰੈਂਟ ਦੇ ਉੱਤੇ ਕੰਮ ਕਰਦਾ ਸੀ ਸੋ ਵੀਰੇ ਨੇ ਦੱਸਿਆ ਕਿ ਕੁਛ ਉੱਥੇ ਗੱਲ ਹੀ ਇੱਦਾਂ ਦੀ ਹੋਈ ਕਿ ਕਹਿੰਦਾ ਕਿ ਦਿਲ ਹੀ ਟੁੱਟ ਗਿਆ ਮੇਰਾ ਕਿ ਉਸ ਤੋਂ ਬਾਅਦ ਮੈਂ ਸੋਚਿਆ ਕਿ ਨਹੀਂ ਕਿ ਆਪਦਾ ਖੁਦ ਦਾ ਕਰਨਾ ਹੈ ਕਿ ਕਸਟਮਰ ਨੂੰ ਚੀਜ਼ ਵਧੀਆ ਮਿਲੇ ਹੈ ਨਾ ਸੋ ਉਸ ਚੀਜ਼ ਕਰਕੇ ਹੈ ਨਾ ਵੀਰੇ ਜਲਦੀ ਤੋਂ ਜਲਦੀ ਇਸ ਲਾਈਨ ਦੇ ਵਿੱਚ ਆਇਆ ਖੁਦ ਆਪਦਾ ਕੰਮ ਸਟਾਰਟ ਕੀਤਾ ਹੈ ਜੋ ਵੀ ਜਿਵੇਂ ਵੀ ਕਹਿ ਲਓ ਸੋ ਇੱਥੋਂ ਦੇ ਰੈਸਟੋਰੈਂਟਾਂ 'ਚ ਇੱਦਾਂ ਇੱਦਾਂ ਦੀਆਂ ਚੀਜ਼ਾਂ ਚੱਲਦੀਆਂ ਨੇ ਚਲੋ ਆਪਾਂ ਰਿਵੀਲ ਨਹੀਂ ਕਰਦੇ ਕੁਛ ਕੁ ਚੀਜ਼ਾਂ ਅਤੇ ਸਿਰਫ ਇੱਦਾਂ ਦੀਆਂ ਚੀਜ਼ਾਂ ਕਰਕੇ ਹੈ ਨਾ ਸੋ ਵੀਰਾ ਕਹਿੰਦਾ ਕਿ ਉੱਥੇ ਉਹ ਗੱਲ ਦਿਲ ਨੂੰ ਟੱਚ ਹੋ ਗਈ ਮੈਂ ਉਹਦੇ ਸਭ ਕੁਛ ਉਹ ਛੱਡ ਛੜਾ ਕੇ ਆ ਗਿਆ ਸਾ ਕਿ ਮੈਂ ਇੱਦਾਂ ਦੀ ਥਾਂ 'ਤੇ ਕੰਮ ਨਹੀਂ ਕਰ ਸਕਦਾ ਕਿ ਜਿੱਥੇ ਆਪਾਂ ਕਸਟਮਰ ਨੂੰ ਵਧੀਆ ਫੂਡ ਹੀ ਨਹੀਂ ਦੇ ਸਕਦੇ ਸੋ ਬਹੁਤ ਕੁਛ ਚੱਲਦਾ ਹੈ ਰੈਸਟੋਰੈਂਟਾਂ ਦੇ ਵਿੱਚ ਥੈਂਕ ਯੂ ਤੁਸੀਂ ਵਧੀਆ ਤਰੀਕੇ ਨਾਲ ਕਵਰ ਕੀਤੀ ਗੱਲ ਮੈਂ ਉਸ ਤਰੀਕੇ ਨਾਲ ਲੋਕਾਂ ਨੂੰ ਕਨਵੇ ਵੀ ਨਹੀਂ ਕਰ ਸਕਦਾ ਸੀ ਜਿਸ ਵੇ ਨੇ ਆਪਾਂ ਨੂੰ ਕਰਦਾ ਰਾਈਟ ਨਾਉ ਐ ਫੀਲਿੰਗ ਹੁੰਦੀ ਹੈ ਨਾਨਕੇ ਆਏ ਨੇ ਤੇ ਨਾਨੀ ਨਾਲ ਕੁਝ ਪੈਕ ਕਰ ਕਰਕੇ ਮਾਮੇ ਦੇ ਦਿੰਦੇ ਨੇ ਕਾਫੀ ਇੰਟਰਸਟਿੰਗ ਗੱਲ ਹੈ ਨਾ ਵੀਰੇ ਨੇ ਸਾਨੂੰ ਹੁਣ ਦੱਸੀ ਆ ਸੋ ਵੀਰ ਦੁਬਾਰਾ ਐਕਸਪਲੇਨ ਕਰਿਓ ਸੋਰੀ ਥੋੜਾ ਜਿਹਾ
ਓਕੇ ਜੇਕਰ ਆਪਾਂ ਗੱਲ ਕਰੀਏ ਕਿ ਮੈਂ ਰੈਸਟੋਰੈਂਟ ਕਿਉਂ ਖੋਲ੍ਹਿਆ, ਇਸ ਇੰਡਸਟਰੀ 'ਚ ਕਿਉਂ ਆਇਆ, ਮੇਰਾ ਪੈਸ਼ਨ ਹੈ, ਇਸ ਪੈਸ਼ਨ ਨੇ ਮੈਨੂੰ ਬਹੁਤ ਹੀ ਜ਼ਿਆਦਾ ਮੋਟੀਵੇਟ ਕੀਤਾ ਅਤੇ ਬਹੁਤ ਜ਼ਿਆਦਾ ਬਹੁਤ ਉਚਾਈਆਂ 'ਤੇ ਵੀ ਲੈ ਕੇ ਗਿਆ। ਮੈਂ ਬੜੇ ਸੈਲੀਬ੍ਰਿਟੀਜ਼ ਵਾਸਤੇ ਖਾਣਾ ਬਣਾਇਆ ਹੋਇਆ। ਜਦੋਂ 2017 ਅਤੇ 18 ਦੇ ਵਿੱਚ ਸਮਿਟ ਹੋਈ ਸੀਗੀ, ਗਲੋਬਲ ਸਮਿਟ G7 ਸਮਿਟ ਸੀਗੀ, ਫੋਰਨ ਦੇ ਆਲ ਡੈਲੀਗੇਟਸ ਆਏ ਹੋਏ ਸੀਗੇ ਆਪਣੇ, ਅਤੇ ਪ੍ਰਾਈਮ ਮਿਨਿਸਟਰ ਜੀ ਆਪਣੇ ਮੋਦੀ ਜੀ ਅਤੇ ਡੋਨਲਡ ਟਰੰਪ ਜੀ ਦੀ ਬੇਟੀ ਮਿਸ ਇਵਾਂਕਾ ਟਰੰਪ ਉਹ ਇੰਡੀਆ 'ਚ ਆਏ ਸੀ, ਅਤੇ ਉਹਨਾਂ ਵਾਸਤੇ ਮੇਰੀ ਟੀਮ ਨੇ ਖਾਣਾ ਬਣਾਇਆ ਸੀਗਾ। ਅਸੀਂ ਰਲ ਕੇ ਸਾਰਿਆਂ ਨੇ ਉਹਨਾਂ ਵਾਸਤੇ ਤਿਆਰ ਕੀਤਾ ਸੀ। ਔਲਸੋ ਮੈਂ ਕਈ ਕੰਪੀਟੀਸ਼ਨਸ ਜਿੱਤਿਆ ਹੋਇਆ ਹੈ ਬੈਂਗਲੋਰ ਦੇ ਵਿੱਚ, ਰੂਕੀ ਸ਼ੈਫ ਰਿਹਾ ਮੈਂ, ਸੁਪਰ ਸ਼ੈਫ ਰਿਹਾ, ਅਤੇ ਯੰਗ ਸ਼ੈਫ ਓਲੰਪੀਆ ਜਿਹੜਾ ਬਹੁਤ ਵੱਡਾ ਦੁਨੀਆ ਦਾ ਕੰਪੀਟੀਸ਼ਨ ਹੈ ਉਹਦੇ ਵਿੱਚ ਪਾਰਟੀਸਪੇਟ ਕੀਤਾ ਹੋਇਆ। ਅਤੇ ਅਪਾਰਟ ਫਰੋਮ ਦੈਟ ਇੱਕ ਕੰਪਨੀ ਨੇ ਮੈਨੂੰ ਹਾਇਰ ਕੀਤਾ ਸੀ ਅਤੇ ਉਸ ਏਜ ਦੇ ਵਿੱਚ, ਯੰਗੈਸਟ ਏਜ ਦੇ ਵਿੱਚ ਮੈਂ ਉਸ ਕੰਪਨੀ ਦੇ ਵਿੱਚ ਮਾਸਟਰ ਸ਼ੈਫ ਦੀ ਡੈਜ਼ਿਗਨੇਸ਼ਨ ਲੈ ਲਈ ਸੀਗੀ, ਅਤੇ ਜਿਸ ਵਿੱਚ ਮੇਰੀ ਟੈਕਨੀਕਸ ਦੇ ਨਾਲ ਮੈਂ ਰਿਸਰਚ ਵਿੱਚ ਗਿਆ ਅਤੇ ਮੇਰੀ ਇੱਕ ਰੈਸਪੀ ਬੁੱਕ ਵੀ ਉਹਨਾਂ ਨੇ ਤਿਆਰ ਕੀਤੀ ਹੈ, ਉਹ ਇਟਲੀ ਅਤੇ ਜਰਮਨੀ ਦੇ ਵਿੱਚ ਉਹਨਾਂ ਦੇ ਇੰਸਟੀਟਿਊਟ ਦੇ ਵਿੱਚ ਹੈ। ਸੋ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਆਹ ਥੋੜ੍ਹਾ ਜਿਹਾ ਮੇਰਾ ਐਕਸਪੀਰੀਅੰਸ ਸੀਗਾ ਜੀ। ਹਜੇ ਥੋੜ੍ਹਾ ਸੋ ਤੁਸੀਂ ਵੀਰੇ ਦੇ ਐਕਸਪੀਰੀਅੰਸ ਦਾ ਹਿਸਾਬ ਲਾ ਸਕਦੇ ਹਾਂ ਕਿ ਚੀਜ਼ਾਂ ਕਿਸ ਲੈਵਲ ਦੀਆਂ ਹੋਣਗੀਆਂ ਨਾ ਵੀਰੇ, ਜੋ ਇੱਥੇ ਬਣਾਉਂਦੇ ਨੇ ਫੂਡ ਕਿਸ ਲੈਵਲ ਤੱਕ ਦਾ ਹੋਊਗਾ। ਸੋ ਨਾਲੇ ਮੇਰੇ ਉਸ ਬਾਕੀ ਸਾਰੀਆਂ ਗੱਲਾਂ ਸਾਈਡ 'ਤੇ ਮੇਰੇ ਉਸਤਾਦ ਜੀ ਤਾਜ ਫਲਕਨੁਮਾ ਪੈਲੇਸ ਹੈਦਰਾਬਾਦ ਵਿੱਚ ਨੇ, ਹਰਮੰਤੂ ਅਤੇ ਹੁਸੈਨ, ਇਹਨਾਂ ਦੋਹਾਂ ਨੇ ਮੈਨੂੰ ਕੰਮ ਸਿਖਾਇਆ ਅਤੇ ਉਹੀ ਮੇਰੇ ਕੰਮ ਆ ਰਿਹਾ। ਸਪੈਸ਼ਲੀ ਕਈ ਸਪੈਸ਼ਲ ਲੋਕ ਨੇ ਜਿਹੜੇ ਸਿਰਫ ਮਾਸਟਰ ਕਲਾਸ ਲੈਣ ਵਾਸਤੇ ਮੇਰੇ ਕੋਲ ਆਉਂਦੇ ਰਹੇ ਇੰਡੀਆ ਦੇ ਵਿੱਚ। ਮੈਂ IIHM ਬੈਂਗਲੋਰ ਦੇ ਵਿੱਚ ਸਟੂਡੈਂਟਸ ਵਾਸਤੇ ਕਲਾਸਿਸ ਵੀ ਦਿੰਦਾ ਰਿਹਾ, ਪੜ੍ਹਾਉਂਦਾ ਵੀ ਰਿਹਾ ਉਹਨਾਂ ਨੂੰ ਕਿ ਹੈਲਦੀ ਖਾਣਾ ਕਿਵੇਂ ਬਣਾਈਦਾ, ਘੱਟ ਇੰਗਰੀਡੀਐਂਟਸ ਕਿਵੇਂ ਯੂਜ਼ ਕਰਕੇ ਹੈਲਦੀ ਮੀਲ ਤਿਆਰ ਕਰੀਦੇ ਆ। ਸੋ ਦੈਟ ਵਾਜ਼ ਆਲ ਅਬਾਊਟ ਮਾਈ ਐਕਸਪੀਰੀਅੰਸ। ਸਹੀ ਗੱਲ ਹੈ, ਚੰਗਾ ਤਕੜਾ ਵੀਰ ਨੇ ਐਕਸਪੀਰੀਅੰਸ ਆ। ਹਜੇ ਤਾਂ ਕਹਿੰਦਾ ਵੀਰੇ ਥੋੜ੍ਹਾ ਕਾ ਹਨਾ ਨਿੱਕਾ ਜਿਹਾ ਹਨਾ ਜੇ ਵੀਰੇ ਕਹਿੰਦਾ, ਨਹੀਂ ਵੀਰੇ ਬਹੁਤ ਵਧੀਆ ਹਨਾ। ਸੋ ਮੈਨੂੰ ਲੱਗਦਾ ਕਿ ਇਸ ਏਜ ਦੇ ਵਿੱਚ ਐਡੀਆਂ ਚੀਜ਼ਾਂ ਤੱਕ ਜਾਣਾ ਵੀ ਬੜੀ ਵੱਡੀ ਗੱਲ ਹੈ, ਇੱਕ ਸਾਹ ਡਰ ਕੇ ਵੇਖ ਲਓ। ਸੋ ਬਹੁਤ ਵਧੀਆ ਵੀਰੇ, ਬਹੁਤ ਵਧੀਆ। ਆ ਵੀਰਾ ਗਾਰਲਿਕ ਨਾਨ ਹਨਾ, ਸੋ ਬਾਕੀ ਤਾਂ ਮਿਲਦਾ ਹਨਾ, ਫਰੋਜ਼ਨ ਹੀ ਕਰ ਕਰਕੇ ਗਰਮ ਕਰਕੇ ਮਿਲਦੇ ਹਨ ਹਨਾ। ਆਪਾਂ ਜਿਸ ਹਿਸਾਬ ਨਾਲ ਇੱਥੇ ਕੰਮ ਕਰਦੇ ਹਾਂ ਜਾਂ ਜੋ ਵੀ ਆ, ਕੰਟੀਨਿਊ ਕਰੋ ਵੀਰੇ ਤੁਸੀਂ, ਅਤੇ ਆਪਾਂ ਤਾਂ ਮੈਨੂੰ ਤਾਂ ਹੋਰ 10-20 ਸਾਲ ਹੀ ਕੱਢਾਂਗੇ ਹੈ ਨਾ, ਜਦੋਂ ਆਪਾਂ ਆਪਣੇ ਘਰਦਿਆਂ ਦੀ ਏਜ 'ਤੇ ਆਉਣਾ, ਆਪਣਾ ਪਹਿਲਾਂ ਪਟਾਕਾ ਬੋਲ ਜਾਣਾ ਜਿਹੋ ਜਿਹੀ ਆਪਾਂ ਤਾਂ ਬੂਟ ਕਰਨੇ, ਨਹੀਂ ਸੀਰੀਅਸ ਗੱਲ ਆ ਹੈ ਨਾ। ਸੋ ਚਲੋ ਚਲੋ ਵੀਰੇ, ਤੰਦੂਰ ਨੂੰ ਵੀ ਪ੍ਰੋਪਰ ਸੀਜ਼ਨ ਰੱਖੀਦਾ। ਤੁਸੀਂ ਕਿਸੇ ਰੈਸਟੋਰੈਂਟ ਜਾਓਗੇ, ਤੰਦੂਰ ਦੇ ਵਿੱਚ ਦਰਾਰਾਂ ਪਈਆਂ ਹੁੰਦੀਆਂ, ਟੁੱਟੇ ਹੁੰਦੇ ਆ, ਤੰਦੂਰ ਮੇਨਟੇਨ ਨਹੀਂ ਕਰਨੇ ਹੁੰਦੇ ਕਿਸੇ ਨੂੰ। ਇਹ ਜਿੱਥੋਂ ਮੈਂ ਸਿੱਖਿਆ ਸੀ, ਮੇਰੇ ਉਸਤਾਦ ਜੀ ਨੇ ਸਿਖਾਇਆ ਸੀ, ਤੰਦੂਰ ਤੁਹਾਡਾ ਸਭ ਤੋਂ ਵਧੀਆ ਦੋਸਤ ਹੈ, ਜੇ ਤੁਸੀਂ ਇਹਦਾ ਧਿਆਨ ਰੱਖੋਗੇ ਅਤੇ ਤੁਹਾਡੇ ਖਾਣੇ ਦਾ ਧਿਆਨ ਰੱਖੋਗੇ। ਨਵੀਂ ਵਾਈਫ ਦੇ ਖਾਣਾ ਖਾਧਾ ਸੀ ਤੁਸੀਂ? ਕਿਸੇ ਕੋਲ ਏਡਾ ਵੱਡਾ ਤਾਂ ਦੂਰ ਆਈਦਾ। ਤੁਸੀਂ ਕੋਈ ਨਾਲ ਵੀਰੇ ਐਕਸਪਲੇਨ ਕਰਨਾ ਮੈਂ ਥੋੜ੍ਹਾ। ਸੋ ਤੁਸੀਂ ਦੇਖ ਸਕਦੇ ਹਾਂ ਜੀ, ਫਰੈਸ਼ਲੀ ਬੇਕਡ ਤੰਦੂਰੀ ਨਾਨ ਆਪਣਾ ਗਾਰਲਿਕ ਨਾਨ ਹੈ, ਠੀਕ ਹੈ। ਆਪਾਂ ਤੰਦੂਰ 'ਚ ਬਣਾਇਆ, ਕੋਈ ਫਰੋਜ਼ਨ ਨਹੀਂ ਹੈਗਾ। ਆਪਣੇ ਬਹੁਤ ਧਿਆਨ ਨਾਲ ਉਹਨੂੰ ਬੇਕ ਕਰ ਰਿਹਾ। ਟੈਂਪਰੇਚਰ ਚੈੱਕ ਕਰੋ ਥੱਲੇ, ਖਿੱਚ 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 ਨਾ ਮਾਰਦੇ। ਚੀਜ਼ ਨੂੰ ਵੇਖ ਕੇ ਪਤਾ ਲੱਗ ਜਾਂਦਾ ਹਨਾ। ਇਹਦੇ ਤੁਸੀਂ ਬਟਰ ਲਾ ਦਿਓ,
ਇਹਦੇ 'ਤੇ ਭਾਵੇਂ ਬਟਰ ਚਿਕਨ ਰੱਖ ਲਓ ਭਾਵੇਂ ਪਨੀਰ ਰੱਖ ਲਓ ਅਤੇ ਤੁਹਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਇੱਕ ਨਾਨੇ ਢਿੱਡ ਭਰ ਸਹੀ ਗੱਲ ਆ ਸੋ ਸਭ ਤੋਂ ਹੈ ਨਾ ਮੇਨ ਚੀਜ਼ ਮੈਂ ਵਾਰੀ ਵਾਰੀ ਇੱਕੋ ਚੀਜ਼ 'ਤੇ ਫੋਕਸ ਕਰੂੰਗਾ ਵੀਰੇ ਹੁਣਾਂ ਦਾ ਹੈ ਨਾ ਸੋ ਫਰੈਸ਼ ਚੀਜ਼ਾਂ ਸਭ ਕੁਛ ਬਣਾਉਣ ਦਾ ਤਰੀਕਾ ਸੋ ਮੈਂ ਤਾਂ ਇਹ ਕਹੂੰ ਕਿ ਫਰੋਜ਼ਨ ਫਰੂਟ ਤੋਂ ਬਚੋ ਅਵੋਇਡ ਕਰੋ ਅਵੋਇਡ ਬਿਲਕੁਲ ਨਹੀਂ ਕਰ ਸਕਦੇ ਹਾਂ ਬਿਲਕੁਲ ਟਰਾਈ ਕਰੋ ਕਿ ਤੁਸੀਂ ਫਰੈਸ਼ ਫੂਡ ਖਾਓ ਜੇ ਆਪਣੇ ਕੋਲ ਹੈ ਨਾ ਇਹ ਚੀਜ਼ਾਂ ਹੈਗੀਆਂ ਨੇ ਤਾਂ ਆਪਾਂ ਫਿਰ ਅਵੋਇਡ ਹੀ ਕਰੀਏ ਤਾਂ ਚੰਗੀ ਗੱਲ ਆ ਹੈ ਨਾ ਸੋ ਬਹੁਤ ਚੰਗੀ ਗੱਲ ਆ ਸੋ ਮੈਂ ਇੱਥੇ ਵੇਖਦਾ ਨਾ ਕਈ ਜਿਹੜੇ ਨਵੇਂ ਆਉਂਦੇ ਨੇ ਡਬਲ ਡਬਲ ਸ਼ਿਫਟਾਂ ਵੀ ਲਾਉਂਦੇ ਨੇ ਅਤੇ ਜੇ ਆਪਾਂ ਫਰੋਜ਼ਨ ਫਰੂਟ ਖਾ ਕੇ ਡਬਲ ਡਬਲ ਸ਼ਿਫਟਾਂ ਲਾਵਾਂਗੇ ਤਾਂ ਮੈਂ ਅੱਗੇ ਜਿੱਦਾਂ ਦੱਸਿਆ ਦਹਾਂ ਕਿਸਾਨਾਂ ਪੜਾਕਾ ਬੋਲ ਜਾਣਾ ਆਪਣਾ ਬਾਕੀ ਆਪਾਂ ਜਿਹੜੇ ਤੁਹਾਨੂੰ ਮੈਂ ਦੱਸਿਆ ਸਟੂਡੈਂਟ ਆਏ ਆ ਕੋਈ ਆਪਣੇ ਹੈਲਥ ਦੇ ਕੰਸਰਨ ਰੱਖਦੇ ਲੋਕ ਉਹਨਾਂ ਵਾਸਤੇ ਸਪੈਸ਼ਲ ਮੀਲ ਵੀ ਤਿਆਰ ਕਰੀ ਦੀ ਹੈ ਪ੍ਰੋਟੀਨ ਵਗੈਰਾ ਬੈਲੈਂਸ ਕਰਕੇ ਹੈਲਦੀ ਮੀਲਸ ਤਿਆਰ ਕਰਕੇ ਦੇਈ ਦੀ ਆ ਉਹਨਾਂ ਨੂੰ ਸੈਲਡ ਚਾਹੀਦਾ ਹੋਵੇ ਕਿਸੇ ਵੀ ਤਰ੍ਹਾਂ ਦਾ ਆਪਾਂ ਪ੍ਰੋਪਰ ਸਪੈਸ ਕਸਟਮਰ ਦੀ ਆਪਾਂ ਡਿਟੇਲ ਲੈ ਲਈ ਦੀ ਉਹਨੂੰ ਕੀ ਰਿਕੁਆਇਰਮੈਂਟ ਆ ਉਸ ਤਰ੍ਹਾਂ ਦਾ ਆਪਾਂ ਉਹਨਾਂ ਨੂੰ ਫੂਡ ਪ੍ਰੋਵਾਈਡ ਕਰ ਦੇਈ ਦੀ ਜਿਵੇਂ ਇੰਡੀਅਨ ਚਾਹੁੰਦੇ ਜਾਂ ਕੋਂਟੀਨੈਂਟਲ ਚਾਹੀਦੇ ਜਿਵੇਂ ਸਟੂਡੈਂਟਸ ਵਗੈਰਾ ਨੂੰ ਟਿਫਨ ਚਾਹੀਦੇ ਹੁਣ ਤਾਂ ਇਹ ਤੋਂ ਬੈਟਰ ਪਲੇਸ ਉਹਨਾਂ ਨੂੰ ਨਹੀਂ ਮਿਲ ਸਕਦੀ ਸੋ ਟਿਫਨ ਵਾਲੇ ਆ ਨਾ ਜਿਹੜੇ ਆਪਾਂ ਘਰਾਂ ਘਰਾਂ 'ਚ ਲਵਾਉਂਦੇ ਹਾਂ ਉਹ ਸਭ ਹੈ ਨਾ ਤੁਸੀਂ ਦੇਖਿਆ ਹੋਣਾ ਆ ਫਰੈਸ਼ ਕੋ ਵਾਲਮਾਰਟ 'ਚ ਕੱਟੀਆਂ ਸਬਜ਼ੀਆਂ ਪਈਆਂ ਹੁੰਦੀਆਂ ਨਾ ਸੋ ਉਹੀ ਕੁੱਕ ਕਰਕੇ ਦਿੰਦੇ ਨੇ ਸੋ ਬਚੋ ਉਹਨਾਂ ਚੀਜ਼ਾਂ ਤੋਂ ਥੈਂਕ ਯੂ ਮੈਂ ਅੱਗੇ ਜਿਵੇਂ ਦੱਸਿਆ ਕਿ ਜਿਵੇਂ ਨਾਨਕੇ ਦਾ ਸਮਾਨ ਲੈ ਕੇ ਚੱਲੇ ਹੁੰਦੇ ਨਾ ਜਿਵੇਂ ਪਿਆਰ ਨਹੀਂ ਦਿੰਦੇ ਹੁੰਦੇ ਨਾ ਨਾ ਕੀ ਲੋੜ ਸੋ ਹੋ ਸਕਦਾ ਮੈਂ ਕਿਹਾ ਮੇਰੇ ਥੋੜ੍ਹੀ ਜਿਹੀ ਇਹਨੂੰ ਹੋਰ ਰਹਿੰਦੇ ਵੈਸੇ ਤਾਂ ਵੀਰੇ ਨੇ ਜੋ ਜੋ ਗੱਲਾਂ ਦੱਸੀਆਂ ਨਾ ਜਿਹਦਾ ਬੰਦੇ ਨੂੰ ਥੋੜ੍ਹੀ ਜਿਹੀ ਵਰਗਲ ਹੋਵੇ ਬਾਹਰੋਂ ਖਾਣਾ ਬੰਦ ਕਰ ਦੇਣਾ ਚਾਹੀਦਾ ਗੰਦ ਪੀਣਾ ਹੈ ਨਾ ਸੋ ਬਾਕੀ ਬਹੁਤ ਵਧੀਆ ਲੱਗਾ ਵੀਰੇ ਨੂੰ ਮਿਲ ਕੇ ਮਿਲਦੇ ਫਿਰ ਵੀਰੇ ਜਲਦੀ ਆਈ ਧਿਆਨ ਨਾਲ ਜਾਇਓ ਸਾਰੇ ਆਰਡਰ ਕਰਿਓ ਬਾਅਦ ਵਿਚ ਕਿ ਪਹਿਲੀ ਵਾਰੀ ਵੀ ਆਰਡਰ ਕਰਨਾ ਹੈ ਕਿ ਨਹੀਂ ਕਰਨਾ ਤੇ ਚਲੀਏ ਫਿਰ ਨਵਦੀਪ ਕੌਰ ਜੀ ਚਲੋ ਵੀਰੇ ਨੇ ਸਾਰਾ ਸਮਾਨ ਪੈਕ ਪੂਕ ਕਰਕੇ ਨਾਲ ਬੰਨ ਕੇ ਦੇਤਾ ਇਹ ਕੋਈ ਪੇਡ ਪ੍ਰਮੋਸ਼ਨ ਨੀ ਆ ਸੋ ਚੰਗੀਆਂ ਚੀਜ਼ਾਂ ਨੂੰ ਸੋ ਜਿਹੜੀਆਂ ਪੇਡ ਪ੍ਰਮੋਸ਼ਨ ਉਹਨਾਂ ਨੂੰ ਤੁਸੀਂ ਵਾਹਵਾ ਚੱਕ ਦਿੰਦੇ ਆ ਸੋ ਚੰਗੀਆਂ ਚੀਜ਼ਾਂ ਨੂੰ ਚੱਕਿਆ ਕਰੋ ਹਨਾ ਸੋ ਡਰਾਈਵ ਥਰੂ ਜਾਂ ਆਉਂਦਾ ਆ ਸੋ ਕਾਫੀ 40 ਕਿਚਨਾਂ ਨੇ ਉੱਥੇ ਅਲੱਗ ਅਲੱਗ ਜਿਵੇਂ ਇਹਨਾਂ ਦੇ ਵੀਰੇ ਦਾ ਨਾਮ ਸੀ ਕੇਸਰੀ ਹਨਾ ਰੈਸਟੋਰੈਂਟ ਕੇਸਰੀਆ ਸੋਰੀ ਰੈਸਟੋਰੈਂਟ ਦਾ ਨਾਮ ਤੇ ਇੱਦਾਂ ਨਾ ਇਹਨਾਂ ਨੇ ਆਪਣੀ ਇੱਕ ਕਿਚਨ ਲਈ ਹੋਈ ਉੱਥੇ ਆਪਦਾ ਤਿਆਰ ਕਰਦੇ ਆ ਸੋ ਉੱਥੇ ਆਰਡਰ ਹੁੰਦੇ ਨੇ ਊਬਰ ਦੇ ਥਰੂ ਤੇ ਡੋਰ ਡੈਸ਼ ਵਗੈਰਾ ਦੇ ਥਰੂ ਹਨਾ ਐਡਰੈਸ ਵੀ ਮੈਂ ਇੱਥੇ ਮੈਂਸ਼ਨ ਕਰ ਦੇਣਾ ਤੇ ਵੀਰੇ ਦਾ ਨੰਬਰ ਵੀ ਮੈਂਸ਼ਨ ਕਰ ਦੇਣਾ ਤੇ ਤੁਸੀਂ ਸਾਡਾ ਨਾਮ ਲੈ ਕੇ ਕਾਲ ਕਰਕੇ ਵੀਰੇ ਦਾ ਡਿਸਕਾਊਂਟ ਲੈ ਸਕਦੇ ਆ ਤੇ ਹੈ ਨਾ ਜੇ ਤੁਸੀਂ ਇਹ ਲੋਕੇਸ਼ਨ ਵੀ ਮੈਂ ਇੱਥੇ ਮੈਂਸ਼ਨ ਕਰ ਦਿੰਦਾ ਦੇਖੋ ਜੇ ਤੁਹਾਨੂੰ ਲੱਗ ਗਿਆ ਹੈ ਨਾ ਸੋ ਤੁਸੀਂ ਜੇ ਖੁਦ ਵੀ ਜਾ ਕੇ ਜਾਂ ਇਹ ਨਹੀਂ ਕਹਿੰਦਾ ਕਿ ਰੋਜ਼ ਜੇ ਕਿਤੇ ਉੱਧਰ ਜਾਂਦੇ ਵੀ ਆ ਤਾਂ ਗੇੜਾ ਮਾਰ ਕੇ ਉੱਧਰ ਜ਼ਰੂਰ ਹੈ ਨਾ ਇੱਕ ਵਾਰੀ ਟਰਾਈ ਕਰਿਓ ਜ਼ਰੂਰ ਕਰਿਓ ਤੁਹਾਨੂੰ ਪਤਾ ਲੱਗੂਗਾ ਕਿ ਸੋ ਫੋਨ ਕਰਕੇ ਵੀਰੇ ਨੂੰ ਪੁੱਛੇ ਕਿਹੜਾ ਟਾਈਮ ਆਰਡਰ ਤੇ ਲੱਗਦਾ ਸੋ ਉੱਥੇ ਤੁਸੀਂ ਪਿਕ ਕਰ ਸਕਦੇ ਜੇ ਤੁਸੀਂ ਰਹਿੰਦੇ ਹੋ ਐਡਰੈਸ ਦੇ ਨੇੜੇ ਤੇੜੇ ਆ ਤਾਂ ਵੀਰੇ ਹੁਣੀ ਉੱਥੇ ਡਿਲੀਵਰ ਵੀ ਕਰ ਦੇਣਗੇ ਸੋ ਉਦੋਂ ਵਧੀਆ ਗੱਲ ਆ ਸੋ ਨਾਲੇ ਘਰ ਦਾ ਕਹਿ ਸਕਦੇ ਹਾਂ ਫੂਡ ਤੇ ਸੋ ਬਹੁਤ ਚੀਜ਼ਾਂ ਹਨਾ ਵੀਰੇ ਨੇ ਅੱਜ ਦੱਸੀਆਂ ਜਿਹੜੀਆਂ ਮੈਨੂੰ ਪਤਾ ਸੀ ਮੈਨੂੰ ਪਹਿਲਾਂ ਵੀ ਮਨਾ ਕਰਦਾ ਹੁੰਦਾ ਕਿ ਯਾਰ ਇੱਥੇ ਫਰੋਜ਼ਨ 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 ਵੈਸੇ ਮੈਂ ਬਹੁਤ ਕੁਛ ਐਕਸਪਲੇਨ ਕਰਤਾ ਆ ਆਲਰੇਡੀ ਅਸੀਂ ਤੇ ਹੁਣ ਸਾਨੂੰ ਵੀ ਥੋੜ੍ਹੀ ਜਿਹੀ ਲੱਗੀ ਆ ਭੁੱਖ ਤੇ ਵੀਰੇ ਉਹਨਾਂ ਨੇ ਚਾਹ ਚੂਹ ਪਿਆਈ ਹਨਾ ਇੱਕ ਉਹ ਖਵਾਇਆ ਇਹ ਪਾਣ ਪੇਠਾ ਹੋ ਗਈ ਉਹ ਸ਼ਾਟ ਨਹੀਂ ਲਿਆ ਉਹਦਾ ਹਨਾ ਪਰ ਵੈਸੇ ਮੈਨੂੰ ਪਹਿਲਾਂ ਵੀ ਨੀ ਸੀ ਪਤਾ ਹੁੰਦਾ ਕੀ ਹੁੰਦਾ ਮੈਂ ਦੇਖਿਆ ਵੀ ਨੀ ਸੀ
ਹਲਵਾਈ ਵਗੈਰਾ ਕਹਿ ਲੋ ਕੀ ਹਾਇਰ ਕਰਾਂਗੇ ਸਭ ਕੁਛ ਆਪਦਾ ਸੈਟਅਪ ਕਰਨਗੇ ਸੋ ਸਾਰੇ ਨੇ ਸਪੋਰਟ ਜ਼ਰੂਰ ਕਰਿਓ ਹਨਾ ਤੁਸੀਂ ਇੰਡੀਆ ਵਾਲੇ ਵੇਖਣ ਦੇ ਆ ਤਾਂ ਮੇਕ ਸ਼ੋਰ ਕਿ ਤੁਸੀਂ ਇੱਥੋਂ ਕੈਨੇਡਾ ਵਾਲਿਆਂ ਨੂੰ ਇਹ ਵਲੌਗ ਜ਼ਰੂਰ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਵਦੀਪ ਨੇ ਵੀ ਆਪਦਾ ਪਾਰਲਰ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ ਉਹਦੇ ਵੀ ਲਿੰਕ ਵਗੈਰਾ ਸਭ ਕੁਛ ਹੈਗਾ ਆ ਥੱਲੇ ਤੇ ਘਰ ਦਾ ਹਨਾ ਕੰਮ ਆ ਘਰੇ ਨਵਦੀਪ ਆ ਕੰਮ ਕਰਦਾ ਆ ਤੇ ਤੁਸੀਂ ਅਪੁਆਇੰਟਮੈਂਟ ਲੈ ਸਕਦੇ ਆ ਉਹਦੇ ਹੁਣ ਨੰਬਰ ਇੱਥੇ ਆਉਂਦੇ ਹੋਣਗੇ ਤੇ ਇੰਸਟਾਗ੍ਰਾਮ ਦਾ ਪੇਜ ਆਉਂਦਾ ਹੋਊਗਾ ਇੰਸਟਾਗ੍ਰਾਮ ਦੇ ਪੇਜ 'ਤੇ ਆ ਕੇ ਤੁਸੀਂ ਪ੍ਰਾਈਸ ਚੈੱਕ ਕਰ ਸਕਦੇ ਆ ਪ੍ਰਾਈਸ ਲਿਸਟ 'ਚ ਕਿਹੜੇ ਕਿਹੜੇ ਕੰਮ ਨਵਦੀਪ ਇੱਥੇ ਘਰੇ ਕਰਦੀ ਆ ਉਹ ਤੇ ਉੱਥੇ ਤੁਸੀਂ ਅਪੁਆਇੰਟਮੈਂਟ ਵੀ ਬੁੱਕ ਕਰ ਸਕਦੇ ਆ ਮੈਸੇਜ ਕਰਕੇ ਨਹੀਂ ਤਾਂ ਕਾਲ ਜਾਂ ਨੰਬਰ 'ਤੇ ਟੈਕਸਟ ਮੈਸੇਜ ਕਰਕੇ ਵੀ ਤੁਸੀਂ ਅਪੁਆਇੰਟਮੈਂਟ ਬੁੱਕ ਕਰ ਸਕਦੇ ਆ ਪੁੱਛ ਸਕਦੇ ਆ ਜੋ ਵੀ ਆ ਤੇ ਚਲੋ ਠੀਕ ਆ ਬਾਏ ਬਾਏ ਇੱਥੇ ਅੱਜ ਦੇ ਵਲੌਗ ਦੀ ਐਂਡਿੰਗ ਆ ਟਾਟਾ ਜੀ ਬਾਏ ਬਾਏ ਲਵ ਯੂ ਸਾਰਿਆਂ ਨੂੰ ਅੱਗੇ ਭਰਿਆ ਪਿਆ ਸਾਰਾ ਕੁਛ ਰਗੜ ਜੀ ਅਸੀਂ ਬਸ ਮਿੰਟ ਮਿੰਟ ਹੁਣ ਮੈਂ ਆਇਆ ਥੋ ਕੇ